बाइबल लिखा गया आकाश टाल जाएगा जमीन टाल जाएगी लेकिन मेरे मुंह दे आके हुए वचन कदे बिना फलनगे। आज जो कुछ संसार घटनावां घट रही ने जो असि देख रहे हैं संसार हो रहा है सब कुछ बाइबल च लिखा हुआ है। संसार विच कोई ऐसा व्यक्ति नहीं है जिन्हें पाप ना किया हो। परमेश्वर दी आज्ञावां तोड़ना ना मनना भी एक वड्डा किया गुनाह है। तो मेरे और आपके जीवन दे विच अगर ये पाप है इस पाप का छुटकारा कितों पा सकते हैं? इस पाप का छुटकारा अगर असी पाना है तो यीशु मसीह दे कोल आने पैना है। बोले प्रभु यीशु मसीह के नाम की, प्रभु यीशु मसीह के नाम की, हालेलुया। सो आइए सी परमेश्वर के वचन ग्रहण करिए और प्रभु का वचन बड़े ध्यान के नाल सुनना क्योंकि ये जिंदगी नू बदल दे ताकत रखता है। हालेलुया। असीं गवाहियां नू सुनिया हुण और उन्हां गवाहियां के द्वारा असी चाहे वह लोग चंगे हुए हैं चाहे उन्होंने आजादी पाई है नशे तो लेकिन वह पाई सिर्फ और सिर्फ परमेश्वर के वचन के द्वारा है क्योंकि वचन प्रभु यीशु मसीह है। बोलो हालेलुया। वचन कौन है? प्रभु यीशु मसीह है। क्योंकि बाइबल लिखा गया जो असी यूहन्ना की अंजील उसका एक अध्याय उसकी एक आयत पढ़ते हैं लिखा गया आदि विच शब्द सी और शब्द परमेश्वर दे संग सी और शब्द ही परमेश्वर सी। तो शब्द प्रभु यीशु मसीह है जेड़ा इस संसार विच वो प्रगट होया है और उदे प्रगट होने दे नाल इस संसार दे विच जीवन आया है। हालेलुया। तो जीवन देने वाला प्रभु अज साडे दरमियान है। अज असीं इस नगर दे विच प्रभु दी हजूरी विच बैठे हुए हैं जिन्हें भी प्रभु दे दास दासियां बच्चे इस जगह उत्ते हैं। मेरे वालों आप सब नू प्यार भरी जैमसे दी और प्रभु का नाम उच्चा होवे। अपना शॉर्ट टाइम विच प्रभु का वचन सुनना है और प्रभु के नाम नू महिमा ते गौरव देना है। एक कड़ी मैंने जरूरत है किसी को और प्रभु के नाम नू सारा जलाल जाए सारी महिमा जाए और इस जगह उत्ते प्रभु की हजूरी सारे बन्ने छाई हुई है। जो असं प्रार्थना करेंगे प्रभु थोड़िया समस्यावान तो थोड़िया बीमारियों तो आजाद करेगा और खुदा का नाम उच्चा होगा। हालेलुया हालेलुया हालेलुया। एक वचन असी पढ़ा इस जगह उत्ते जसाया नबी की किताब उसका एक अध्याय उसकी 18-19 आयत में जो असं पढ़ते हाँ तो उत्थे एक शब्द आता है आओ असी आपस विच सलाह करिए। हालेलुया। उत्थे एक वर्ड्स आता है आओ असी आपस विच सलाह करिए। अज असी इत्थे एक सलाह करना है। हिंदी लिखा गया आओ हम आपस में वाद विवाद करें। हालेलुया। एक जगह उत्ते लिखा है पंजाबी लिखा गया है सलाह करिए। हिंदी में लिखा है आओ हम आपस में वाद विवाद करें। वाद विवाद का मतलब होता बहस करें। ठीक है बहस करें। लेकिन सलाह होती है वो बड़े प्रेम ना होती है। सलाहकार बुलाए जाते हैं सलाहकार इकट्ठे होंगे एक दूजे की गल सुनते हैं तो फिर अपनिया अपनिया सलावान रखते तो दसते ने कि यह काम करने फायदा है ये काम ना करना यदा यह होगा नुकसान होगा। तो बाइबल च परमेश्वर जी अपने दास जो बहुत वड्डे नबी हुए जिसका नाम जसाया नबी है वो इस वचन नू जो ने परमेश्वर तो पाया है वो बारे में वो आखता है अगर किसी को अपने बल पढ़े यहोवा कहता है आओ पंजाबी पंजाबी आओ असी सलाह करिए। यहोवा आखदा है पावे तुहाडे पाप किरमच जहे होन ओ बर्फ जहे चिट्टे हो जानगे पावे ओ
ਮਜੀਠ ਜਿਹੇ ਲਾਲ ਹੋਣ ਭਾਵੇਂ ਉਹ ਮਜੀਠ ਜਿਹੇ ਲਾਲ ਹੋਣ ਉਹ ਉਨ ਜਿਹੇ ਹੋ ਜਾਣਗੇ ਉਹ ਉਨ ਜਿਹੇ ਹੋ ਜਾਣਗੇ ਆਮੇਨ ਆਮੇਨ ਹਾਲੇਲੂਇਆ ਸੋ ਸਲਾਹ ਕਿਹਦੇ ਲਈ ਕਰਨੀ ਹੈ ਆਪਣੇ ਪਾਪਾਂ ਤੋਂ ਆਜ਼ਾਦੀ ਪਾਉਣ ਦੇ ਲਈ ਹਾਲੇਲੂਇਆ ਅਗਰ ਅਸੀਂ ਪਰਮੇਸ਼ੁਰ ਦੇ ਵਚਨ ਨੂੰ ਸਹੀ ਮਨ ਦੇ ਨਾਲ ਸ਼ੁੱਧ ਮਨ ਦੇ ਨਾਲ ਸੁਣਾਂਗੇ ਸਵੀਕਾਰ ਕਰਾਂਗੇ ਤੇ ਸਾਡੇ ਜੀਵਨ ਦੇ ਵਿੱਚੋਂ ਪਾਪਾਂ ਦੀ ਜਿਹੜੀ ਗੁਲਾਮੀ ਹੈ ਉਹ ਟੁੱਟ ਜਾਏਗੀ ਤੇ ਅਸੀਂ ਆਜ਼ਾਦ ਹੋ ਜਾਵਾਂਗੇ ਹਾਲੇਲੂਇਆ ਤੋਂ ਇੱਕ ਇਹ ਪਰਮੇਸ਼ੁਰ ਸਲਾਹ ਕਰਨ ਦੀ ਗੱਲ ਕਰ ਰਿਹਾ ਕਿ ਅਸੀਂ ਤਿਆਰ ਹਾਂ ਕਿ ਅੱਜ ਰਾਤ ਅਸੀਂ ਪਰਮੇਸ਼ੁਰ ਨਾਲ ਸਲਾਹ ਕਰੀਏ ਦੁਨੀਆਂ ਦੇ ਨਾਲ ਦੁਨੀਆਦਾਰੀ ਵਿੱਚ ਕੋਈ ਅਸੀਂ ਪ੍ਰੋਗਰਾਮ ਅਰੇਂਜ ਕਰਦੇ ਹਾਂ ਪਹਿਲੇ ਸਲਾਹ ਕਰਦੇ ਹਾਂ ਉਹਦੇ ਕੀ ਕਰਨਾ ਕੀ ਨਹੀਂ ਕਰਨਾ ਇਸ ਮੀਟਿੰਗ ਨੂੰ ਵੀ ਰੱਖਣ ਤੋਂ ਪਹਿਲੇ ਸਲਾਹ ਕੀਤੀ ਗਈ ਫਿਰ ਡੇਟ ਸੈੱਟ ਕੀਤੀ ਗਈ ਫਿਰ ਪ੍ਰੋਗਰਾਮ ਰੱਖਿਆ ਗਿਆ ਕਿੰਨੇ ਵਜੇ ਸ਼ੁਰੂ ਕਰਨਾ ਕਿੰਨੇ ਵਜੇ ਖਤਮ ਕਰਨਾ ਔਰ ਸਾਰੇ ਪ੍ਰੋਗਰਾਮ ਕਰਨ ਤੋਂ ਬਾਅਦ ਜਦੋਂ ਸਲਾਹ ਪੂਰੀ ਖਤਮ ਹੋ ਗਈ ਤੇ ਤਦ ਜਾ ਕੇ ਇਸ ਬੰਦਗੀ ਦਾ ਇੰਤਜ਼ਾਮ ਕੀਤਾ ਗਿਆ ਤੇ ਅੱਜ ਪਰਮੇਸ਼ੁਰ ਮੇਰੇ ਨਾਲ ਔਰ ਆਪ ਨਾਲ ਸਲਾਹ ਕਰਕੇ ਆਖਦਾ ਹੈ ਭਾਵੇਂ ਤੁਹਾਡੇ ਪਾਪ ਕਿਦਾਂ ਦੇ ਕਿਉਂ ਹੋਣ ਲਾਲ ਸੂਹੇ ਰੰਗ ਦੇ ਕਿਉਂ ਨਾ ਹੋਣ ਉਹ ਬਰਫ਼ ਵਾਂਗੂ ਸਫੇਦ ਹੋ ਜਾਣਗੇ ਹਾਲੇਲੂਇਆ ਅੱਜ ਅਗਰ ਇਨਸਾਨ ਪਾਪ ਕਰਦਾ ਹੈ ਤੇ ਮੈਂ ਇਹਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਪਾਪ ਕਰਨ ਵਾਲਾ ਵਿਅਕਤੀ ਪਾਪੀ ਡਰੇ ਨਾ ਕਿਉਂਕਿ ਤੁਹਾਡੇ ਨਾਲ ਸਵਰਗ ਦਾ ਪਰਮੇਸ਼ੁਰ ਗੱਲ ਕਰਨਾ ਚਾਹੁੰਦਾ ਹੈ ਸਲਾਹ ਕਰਨਾ ਚਾਹੁੰਦਾ ਹੈ ਸਲਾਹ ਕਰਨਾ ਕਰਦਾ ਹੈ ਜਿਹਦੇ ਨਾਲ ਸਾਡਾ ਜ਼ਿਆਦਾ ਮੇਲ ਮਿਲਾਪ ਹੁੰਦਾ ਹੈ ਤੇ ਮੇਲ ਮਿਲਾਪ ਇਨਸਾਨ ਦਾ ਪਰਮੇਸ਼ੁਰ ਨਾਲ ਜੁਗੋ ਜੁਗ ਚੱਲਦਾ ਆ ਰਿਹਾ ਕਿਉਂਕਿ ਇਨਸਾਨ ਨੂੰ ਪਰਮੇਸ਼ੁਰ ਨੇ ਆਪਣੀ ਸ਼ਕਲ ਤੇ ਬਣਾਇਆ ਹੈ ਤੇ ਜਦੋਂ ਉਹਨੇ ਸ਼ਕਲ ਤੇ ਬਣਾਇਆ ਸੀ ਔਰ ਇਨਸਾਨ ਨੂੰ ਖੜਾ ਕੀਤਾ ਸੀ ਜ਼ਿੰਮੇਦਾਰੀ ਦਿੱਤੀ ਸੀ ਕਿ ਅਦਨ ਦੇ ਬਾਗ ਵਿੱਚ ਰਹਿ ਸਾਰੇ ਚੀਜ਼ਾਂ ਦੀ ਰਖਵਾਲੀ ਕਰ ਜੋ ਤੇਰਾ ਮਨ ਕਰਦਾ ਹੈ ਖਾ ਪੀ ਤਦ ਤੱਕ ਉੱਥੇ ਨਾ ਮੌਤ ਸੀ ਨਾ ਪਾਪ ਸੀ ਸਿਰਫ ਪਰਮੇਸ਼ੁਰ ਸੀ ਤੇ ਆਦਮ ਸੀ ਹਾਲੇਲੂਇਆ ਲੇਕਿਨ ਜਿਸ ਦਿਨ ਉਸ ਜਗ੍ਹਾ ਉੱਤੇ ਇੱਕ ਆਗਿਆ ਆਈ ਭਈ ਇਸ ਬਾਗ ਦੇ ਵਿਚਕਾਰ ਦੇ ਇੱਕ ਦਰਖਤ ਹੈ ਉਹਦਾ ਫਲ ਕਦੀ ਨਾ ਖਾਏ ਜਿੱਦਣ ਖਾਏਗਾ ਮਰ ਜਾਏਗਾ ਉਸ ਦਿਨ ਉੱਥੇ ਪਾਪ ਵੀ ਇੰਟਰ ਕਰ ਗਿਆ ਤੇ ਮੌਤ ਵੀ ਇੰਟਰ ਕਰ ਗਈ ਬੋਲੋ ਹਾਲੇਲੂਇਆ ਮੇਰੇ ਔਰ ਆਪ ਦੇ ਜੀਵਨ ਦੇ ਵਿੱਚ ਅਗਰ ਅਸੀਂ ਪਰਮੇਸ਼ੁਰ ਦੇ ਨਾਲ ਚੱਲਦੇ ਹਾਂ ਜਾਂ ਉਹਦਾ ਅਸੀਂ ਵਚਨ ਸੁਣਦੇ ਹਾਂ ਜਾਂ ਅਸੀਂ ਉਹਦੇ ਵਚਨ ਦੇ ਅਨੁਸਾਰ ਚੱਲਦੇ ਹਾਂ ਅਗਰ ਵਚਨ ਮੇਰੇ ਔਰ ਆਪ ਦੇ ਜੀਵਨ ਦੇ ਵਿੱਚ ਹੈ ਤੇ ਬਾਈਬਲ 'ਚ ਲਿਖਿਆ ਗਿਆ ਹੈ ਅਗਰ ਅਸੀਂ ਗੁਨਾਹਗਾਰ ਵੀ ਹਾਂ ਤਾਂ ਪਰਮੇਸ਼ੁਰ ਤੁਹਾਡੇ ਕੋਲ ਆਉਂਦਾ ਹੈ ਤੇ ਸਲਾਹ ਕਰਨਾ ਚਾਹੁੰਦਾ ਹੈ ਕਿ ਮੈਂ ਤੁਹਾਨੂੰ ਕਿੱਦਾਂ ਇਸ ਪਾਪ ਦੀ ਗੰਦਗੀ ਵਿੱਚੋਂ ਬਾਹਰ ਕੱਢਾਂ ਹਾਲੇਲੂਇਆ ਬਾਈਬਲ 'ਚ ਲਿਖਿਆ ਗਿਆ ਹੈ ਤੁਹਾਡੇ ਪਾਪ ਭਾਵੇਂ ਲਾਲ ਸੂਹੇ ਰੰਗ ਦੇ ਕਿਉਂ ਨਾ ਹੋਣ ਅੱਜ ਪਾਪ ਦੇ ਬਾਰੇ ਪ੍ਰਚਾਰ ਕਰਨਾ ਬੜਾ ਔਖਾ ਹੈ ਬਰਕਤਾਂ ਦੇ ਬਾਰੇ ਚੰਗਾਈਆਂ ਦੇ ਬਾਰੇ ਪ੍ਰਚਾਰ ਕਰਨਾ ਬਹੁਤ ਸੌਖਾ ਹੈ ਲੇਕਿਨ ਪ੍ਰਭੂ ਯਿਸੂ ਮਸੀਹ ਨੇ ਹਰ ਚੰਗਾਈ ਤੋਂ ਬਾਅਦ ਇਹ ਗੱਲ ਬੋਲੀ ਹੈ ਤੇਰੇ ਪਾਪ ਸ਼ਮਾ ਹੋਏ ਅੱਗੇ ਤੋਂ ਪਾਪ ਨਾ ਕਰੀ ਯਿਸੂ ਮਸੀਹ ਜੀ ਸਾਨੂੰ ਪਾਪ ਦੀ ਇਜਾਜ਼ਤ ਨਹੀਂ ਦਿੰਦੇ ਤੁਸੀਂ ਕੋਈ ਪਾਪ ਕਰੋ ਕੋਈ ਗੁਨਾਹ ਕਰੋ ਅਗਰ ਤੁਸੀਂ ਪ੍ਰਭੂ ਨੂੰ ਗ੍ਰਹਿਣ ਕਰ ਲਿਆ ਬਪਤਿਸਮਾ ਲੈ ਲਿਆ ਚਰਚ ਜਾ ਰਹੇ ਹੋ ਉਸ ਤੋਂ ਬਾਅਦ ਅਗਰ ਤੁਹਾਡੇ ਜੀਵਨ 'ਚ ਗੁਨਾਹ ਹੈ ਕੋਈ ਪਾਪ ਹੈ ਤੁਸੀਂ ਕੋਈ ਅਪਰਾਧ ਕਰ ਰਹੇ ਹੋ ਔਰ ਤੁਸੀਂ ਬਾਰ ਬਾਰ ਉਹ 'ਚ ਡਿੱਗ ਰਹੇ ਹੋ ਤੇ ਅੱਜ ਦੀ ਰਾਤ ਬਾਈਬਲ ਤੁਹਾਨੂੰ ਕਹਿੰਦੀ ਹੈ ਕਿ ਪਰਮੇਸ਼ੁਰ ਤੁਹਾਡੇ ਨਾਲ ਸਲਾਹ ਕਰਨਾ ਚਾਹੁੰਦਾ ਹੈ ਹਾਲੇਲੂਇਆ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਆ ਕਿ ਮੈਂ ਤੁਹਾਨੂੰ ਇਸ ਬੁਰਾਈ ਚੋਂ ਬਾਹਰ ਕਰਨਾ ਚਾਹੁੰਦਾ ਹਾਂ ਮੈਂ ਤੁਹਾਨੂੰ ਇਸ ਪਾਪ ਚੋਂ ਬਾਹਰ ਕਰਨਾ ਚਾਹੁੰਦਾ ਹਾਂ ਜਦੋਂ ਅਸੀਂ ਜਬੂਰਾਂ ਦੀ ਪੋਥੀ ਉਹਦਾ ਇੱਕ ਅਧਿਆਇ ਦੀ ਇੱਕ ਆਇਤ ਪੜ੍ਹਦੇ ਹਾਂ ਉੱਥੇ ਲਿਖਿਆ ਗਿਆ ਹੈ ਹਾਲੇਲੂਇਆ ਮੁਬਾਰਕ ਹੈ ਉਹ ਜੋ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ ਮੱਤ ਹੁੰਦਾ ਹੈ ਕਿ ਮੈਂ ਤੈਨੂੰ ਅਕਲ ਦੇਣਾ ਹੈ ਹਾਲੇਲੂਇਆ ਬਾਈਬਲ ਸਾਨੂੰ ਅਕਲ ਦਿੰਦੀ ਹੈ ਕਿ ਬੁਰੇ ਲੋਕਾਂ ਦੀ ਸੰਗਤ ਨਹੀਂ ਕਰਨੀ ਅਗਰ ਇੱਕ ਬੰਦਾ ਨਸ਼ਾ ਕਰਦਾ ਹੈ ਤੇ ਉਸ ਦੇ ਨਾਲ ਅਗਰ ਦੂਸਰਾ ਜੁੜ ਜਾਏਗਾ ਤੇ ਇਹ ਨੈਚੁਰਲ ਹੀ ਹੈ ਕਿ ਉਹ ਬੰਦੇ ਨੂੰ ਵੀ ਉਹੀ ਆਦਤ ਲੱਗ ਜਾਏਗੀ ਜਿਹੜੀ ਆਦਤ ਉਹਦੇ ਜੀਵਨ 'ਚ ਪਾਈ ਜਾ ਰਹੀ ਹੈ ਅੱਜ ਮਨੁੱਖ ਕਿਉਂ ਪਾਪ ਵਿੱਚ ਪਿਆ ਹੈ ਅੱਜ ਕਿਉਂ ਇਨਸਾਨ ਪਰਮੇਸ਼ੁਰ ਤੋਂ ਦੂਰ ਔਰ ਦੌੜ ਰਿਹਾ ਹੈ ਉਹਦਾ ਇੱਕ ਹੀ ਕਾਰਨ ਹੈ ਕਿ ਇਨਸਾਨ ਦੇ ਕੋਲ ਪਰਮੇਸ਼ੁਰ ਦੇ ਕੋਲ ਆਉਣ ਦੀ ਕੋਈ ਵਜ੍ਹਾ ਨਹੀਂ ਹੈ ਉਹਦੇ ਕੋਲ ਦੂਰ ਜਾਣ ਦੀਆਂ ਵਜ੍ਹਾ ਬਹੁਤ ਹੈ ਪਰਮੇਸ਼ੁਰ ਕੋਲੋਂ ਆਉਣ ਦੀ ਵਜ੍ਹਾ ਉਦੋਂ ਹੁੰਦੀ ਹੈ ਜਦੋਂ ਉਹ ਫਸ ਜਾਂਦਾ ਹੈ ਉਹਨੂੰ ਕੱਢਣ ਵਾਸਤੇ ਕੋਈ ਬੰਦਾ ਨਹੀਂ ਮਿਲਦਾ ਹੈ ਜਦੋਂ ਉਹ ਫਸਿਆ ਨਹੀਂ ਹੁੰਦਾ ਤਦ ਤੱਕ ਉਹਦਾ ਰੱਬ ਦੇ ਕੋਲ
कोल परमेश्वर दे कोल आन दा कोई कारण नहीं बनता है। आज दी रात अगर मैं और आप इस जगह उत्ते परमेश्वर दी हजूरी विच एक मन नाल बैठे हां तो मैं तुहानू दावे नाल आखदा हां अज तो बाद तुहाडी जिंदगी दे विच बहुत वड्डा बदलाव आने वाला यीशु मसीह दे नाम दे विच। ओके बाइबल मनुख नू अंदरों बदलती है ते बाहरों ओ अपने आप बदलने की कोशिश कर दिंदा है। जो अंदरों बदल जाएगा तो बाहरों अपने आप बदलना शुरू हो जाएगा। कोई नवा मकान बनया होवे ते ओ मालिक अगर अंदरों ओनू पूरा प्लस्टर कर दे अंदर पेंट कर दे ते बाहरों प्लस्टर ना होवे बाहरों पेंट ना होवे ते मालिक अंदर खुश है लेकिन जो बाहर देखता कहता यार बाहर तो ओदा ही है लोगों ने बाहरों देखना है अंदरों किसी ने नहीं देखना है। अंदर तो ओ ही आए देखेगा जरा मेरे घर के अंदर आके बैठेगा लेकिन जिन्हें झाती मारनी है बाहरों बाहर मारनी है लेकिन जरा अंदरों रंग कर सकता है वह बाहरों भी रंग करने की ताकत रखता है तो ओनू करना पैदा है। वचन लिखा गया है तुहाडा परमेश्वर आखता है आओ असी आपस में सलाह करिए भावे तुहाडे पाप किदां दे होण किरमच ਉਹਦਾ ਮਤਲਬ ਕੀ ਹੈ ਲਾਲ ਸੁਹੇ ਗੂੜੇ ਰੰਗ ਦੇ ਹਾਲੇਲੂਇਆ ਗੂੜੇ ਪਾਪਾਂ ਤੋਂ ਵੀ ਆਜ਼ਾਦੀ ਕੌਣ ਦਿੰਦਾ ਹੈ ਪ੍ਰਭੂ ਯੇਸ਼ੂ ਮਸੀਹ। ਔਰ ਜਬੂਰ ਲਿਖਣ ਵਾਲਾ ਇਹ ਗੱਲ ਕਹਿੰਦਾ ਹੈ ਕਿ ਧਨ ਹੈ ਉਹ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਅੱਜ ਦੁਸ਼ਟਾਂ ਦੀ ਮੱਤ ਉੱਤੇ ਇਨਸਾਨ ਦੌੜਾ ਪਿਆ ਹੈ। ਇੱਕ ਬੰਦਾ ਨਸ਼ਾ ਕਰਦਾ ਹੈ ਇੱਕ ਬੰਦਾ ਚੋਰੀ ਕਰਦਾ ਹੈ ਤੇ ਉਹ ਗਰੁੱਪ ਬਣ ਜਾਂਦੀ ਗੈਂਗ ਹੀ ਬਣ ਜਾਂਦੀ ਬਾਅਦ ਵਿੱਚ ਕੰਮ ਇੱਕ ਸ਼ੁਰੂ ਕਰਦਾ ਹੈ ਉਹਦੇ ਨਾਲ ਕਰਦੇ ਕੜੀ ਜੁੜਦੀ ਜਾਂਦੀ ਹੈ ਇੱਕ ਆਇਆ ਦੋ ਆਇਆ ਤਿੰਨ ਆਇਆ ਚਾਰ ਆਇਆ ਇੱਕ ਵੱਡਾ ਗੈਂਗ ਬਣ ਜਾਂਦਾ ਹੈ ਫਿਰ ਉਹ ਜਿੱਧਰ ਨੂੰ ਜਾਂਦੇ ਆ ਵਾਰਦਾਤ ਕਰਦੇ ਜਾਂਦੇ ਆ ਜੋ ਉਹਨਾਂ ਨੂੰ ਖਾਣਾ ਹੁੰਦਾ ਹੈ ਉਹ ਖਾਈ ਜਾਂਦੇ ਆ ਅਗਰ ਕੋਈ ਉਹਨਾਂ ਨੂੰ ਰੋਕੇ ਤੇ ਰੋਕਣ ਤੋਂ ਬਾਅਦ ਉੱਥੇ ਹੁੰਦਾ ਹੈ ਵਿਵਾਦ ਹੁੰਦਾ ਹੈ ਉੱਥੇ ਲੜਾਈ ਹੁੰਦੀ ਹੈ ਝਗੜਾ ਹੁੰਦਾ ਹੈ लेकिन वचन लिखा गया है तुहाडा परमेश्वर शांति देने वाला परमेश्वर है। यशायाह नबी जी आखते ने कि उस शांति का राजकुमार होगा कौन प्रभु यीशु मसीह। आज संसार विच शांति किसी को होवे चाहे ना होवे लेकिन मेरे कोल और आप कोल अगर शांति है उसका कारण है प्रभु यीशु मसीह क्योंकि वह शांति का राजकुमार है। हालेलुया जिन्हें यीशु ने पहन लिया यीशु ने ग्रहण कर लिया उसका जीवन प्रभु यीशु मसीह आ गया उसका फिर कोई कुछ भी बिगाड़ दे अगर वो सही और असली मसीह है तो वह मुड़ के जवाब नहीं देता है वह उसके लिए प्रार्थना करता है जिदा प्रभु यीशु मसीह ने कहा अपने सताउन वालों लिए की करो प्रार्थना करो बोलो हालेलुया की करो अपने सामने कहने कर रही है प्रार्थना ये वही कर सकता जब जिंदगी अंदरों बदल गई है वो बाहरों में बदलने की कोशिश करता है। बाइबल लिखा गया है असी सलाह करनी है परमेश्वर के नाल हर दिन अपने जीवन दे विच अगर कोई गुनाह कोई पाप असी देख रहे हैं कि यह मैनू छड़ नहीं रहा नशा मैनू छड़ नहीं रहा व्यभिचार मैनू छड़ नहीं रहा चोरी मैनू छड़ नहीं रही बड़े बुरे काम जिहड़े मैनू छड़ नहीं जा रहे गालां मेरे मुंह चो निकल दियां है तो सानू सलाह करनी है कि परमेश्वर मैं इन्हां बुराइयां तो इन्हां बुरे कम्मां तो मैं किदां छुटकारा पा सकता हाँ। एक व्यक्ति नू चार लोग चुक के लैके आए प्रभु यीशु एक हाथ प्रार्थना कर रहे थे और वचन प्रचार कर रहे थे बहुत बड़ी भीड़ अगे बैठी सी और वह लोगों नू अंदर लैके आना उस व्यक्ति नू बहुत औखा हो गया क्योंकि वह जमांदरू अधरंग का मारिया हुआ सी और जो वह अधरंग का मारिया हुआ सीगा बाइबल लिखा गया है कि उन्हें चुक के लिया गया वह छत उपर गए उन्होंने छत नू खोलिया रस्सा पा के मंजा प्रभु के सामने ला दिता। यीशु ने देखा एक बार उपर देखा होना तो ये वाल देखा भाई विश्वास एदा है जोदा है जो लैके आए हैं क्योंकि ये तो चल जाऊगा नहीं ये तो पता नहीं मैं कौन हाँ लेकिन उन्होंने मेरे बारे सुनिया है। अच सुनना अगर असं सही तरीके सुनोंगे तो असं विश्वास भी करा कि जो प्रभु के वचन लिखा है वह पूरा भी होंगे है। बाइबल लिखा गया आकाश टल जाएगा जमीन टल जाएगी लेकिन मेरे मुंह दे आके हुए वचन कदे बिना फैलनगे। आज जो कुछ संसार च घटनावां घट रही ने जो असं देख रहे हैं संसार हो रहा है सब कुछ बाइबल च लिखा हुआ है और ये सब कुछ पूरा हो रहा है क्योंकि पवित्र बाइबल दी गल्लां किसी इंसान की कवि कविता कहानियां जां इदां दी गल्लां नहीं है कि जो सुनिया सुनाई गल्लां ये रियालिटी है और लिखण वाले कोई कवि नहीं लिखण वाले कोई अलविया इतिहासकार नहीं ये प्रभु दे ओ 40 नबी सीगे जिन्हां ने परमेश्वर नाल मेल किया जो परमेश्वर ने बोलिया उन्होंने बाइबल दी किताबां विच लिखना शुरू किया ते अज ओ वचन सब दे सब पूरे हो रहे ने प्रभु यीशु नाम विच। इत्थे लिखा गया है
कि जो उसे उतारिया गया यीशु ने ओदी वल देखिया और उन्होंने कहा हौसला रख पुत्र तेरे पाप माफ होए। संसार च पाप शब्द कहना कितना आसान है लेकिन यदि माफी कितनी औखी है यह देखनी बड़ी बड़ी गल है। एक जज के कोल इन्नी पावर नहीं है कि वह किसी के गुनाह बिना सबूत तो माफ कर सके। कोई कतल किया कोई चोरी की कोई अपराध किया तो वो खिलाफ कोई सबूत नहीं मिले तो वह उन्होंने क्षमा कर सकता है तो जे सबूत हो तो वह क्षमा नहीं कर सकता। लेकिन संसार के अरबों लोग पाप करते हैं और सब के सामने सबूत है। सबूत होने के बावजूद भी प्रभु यीशु मसीह साढ़े गुनाहों माफ करने का पूरा अधिकार रखता है। हालेलुया। और उन्हें सारे पाप माफ किए हैं। वचन लिखा गया है प्रूफ भी है इन्हें पाप किया है। एक औरत जो विचार करने वाली सी लोग उन्हें फड़ के लिया चौंक खड़ा किया पत्थर मारने तैयार होए क्योंकि सारे सबूत करते सके कि यह जी औरत है अपना जिसम बेचती है तो अपने पैसे कमाती है तो अपराध के पाप करती है विचार करती है। लेकिन लिख गया जो प्रभु यीशु उत्थे आए सब लोग पत्थर लैके बड़े गुस्से में खड़े सके। यीशु मसीह ने उसके वाल देखा लोगों वाल देखा उंगल नाल जमीन से लिखना शुरू किया जिन्हें कदे कोई पाप नहीं किया उठाए पहला पत्थर मारे। हालेलुया। कितने गवाह उत्थे खड़े सीगे बहुत सारे लेकिन वह सारे गवाह क्यों होया यीशु मसीह ने सब दे लिख दिता जिन्हें कदे कोई पाप नहीं किया वह पहला पत्थर। मतलब संसार विच कोई ऐसा व्यक्ति नहीं है जिन्हें पाप ना किया हो कोई ऐसा इंसान नहीं है जिन्हें कदम पाप ना किया हो। हर इंसान की जिंदगी पाप है। कोई चोरी करता वही पाप है विचार करता वह पाप है हेरा फेरी करता वह पाप है परमेश्वर की गल नहीं मानता वह पाप है। तुसी परमेश्वर के घर में जाके अपने आप नू उत्थे जाके अगर अपने अपने आप नू बदलते नहीं लेकिन चर जा रहे हो वड्डा पाप है। परमेश्वर दी आज्ञावां नू तोड़ना ना मनना भी एक वड्डा किया गुनाह है। तो मेरे और आपके जीवन दे विच अगर यह पाप है इस पाप का छुटकारा कितों पा सकते हैं इस पाप का छुटकारा अगर असीं पाना है तो यीशु मसीह दे कोल आने पैना है। लिखिया मत्ती दी अंजील 11 अध्याय दी 28 आयत विच प्रभु जी बयान करदे हालेलुया एक डिक्लेरेशन करदे आ कहंदे हे सब थके होयो भार हेठ दबे लोगो मेरे कोल आओ मैं तुहानू आराम देवांगा मेरा झूला अपने उत्ते लै लवो क्योंकि वह कोमल ते मुलायम है तो उहदा भार हल्का जिहा है। हालेलुया। यीशु मसीह धरती दे उपर कुछ बनाने लई नहीं आए कुछ खड़ा करन दे लई नहीं आए ना उन्होंने जात का पता किया ना धर्म का ना धर्म बदल दिया वो इंसान की जिंदगी अंदरों और बाहरों बदल की ताकत रखते हैं। हालेलुया। और जो कोई इंसान हालेलुया अच वे को आता है अब लिखा गया जिंदगी मिलती है और वह जिंदगी यह नहीं है कि अच आई तो कल खत्म हो गई लिखा वह चोखा जीवन देने लिए आया है। चोखा जी मतलब अनंत काल की जिंदगी है। वचन लिखा गया जो असं यूहन्ना की अंजील 3:16 आयत पढ़ते हैं उत्थे लिखा गया है परमेश्वर ने जगत नाल ऐसा प्यार किया संसार दे नाल जगत दे नाल जगत दे लोकां दे नाल ओ लोग जिन्हों उन्हें बनाया अपनी शक्ल दिती अपना स्वरूप दिता और जेड़े अपने गुनाह तो भज गुनाह करन तो बाद परमेश्वर तो दूर हो गए सीगे ओ लोकां नू परमेश्वर ने ऐसा प्यार किया कि अपना इकलौता पुत्र दे दिता। हालेलुया। अज कितने लोग इत्थे बैठे जिन्हां कोल एक ही पुत्र होवे जां एक ही बेटी होवे तो अपने गुआंढी नू दान कर देना कितने लोग बैठे हैं कोई कर सकता है। हालेलुया। ऐसा दुनिया से कोई जमया ही नहीं है और कोई एक कोई बच्चा उठा के गुआढ़ियों दे लै भी तू ला यार मैं तेरे नहीं मेरा कोई गल नहीं तू सामला इदा कोई कर नहीं सकता लेकिन वो परमेश्वर कहता मैं अपने इकलौते पुत्र नूं बख्श दिता है। एक हुंदा दे देना ते वापस लै लैना एक हुंदा बख्शीश उहदा इंग्लिश वर्ड है टिप्स। तुसीं होटल च खाना खाण जांदे हो वेटर थोड़े तो सही डील करता है तुम जान लगे उन्होंने 50 रुपये हाथ देंगे तो टिप है जी कि कोई बंदा टिप देने तो बाद होटल वापस जाके टिप वापस लेंदा कहता वेटर वेटर जी मेरे पैसे वापस कर दो मैं तुम्हें तो देने नहीं सी। हालेलुया। अगर वह जाएगा तो उन्होंने शर्मिंदगी महसूस होगी लेकिन परमेश्वर ने अपने पुत्र नूं बख्श दिता जेड़ा कोई उत्ते विश्वास करे वह नाश ना होवे परंतु हमेशा ली जिंदगी पावे
ਉਹ ਜ਼ਿੰਦਗੀ ਲੈ ਕੇ ਆਇਆ ਔਰ ਚੌਥਾ ਜੀਵਨ ਹਾਲੇਲੂਯਾ ਐਸਾ ਜੀਵਨ ਕਹਿੰਦੇ ਅਬੰਡੈਂਸ ਲਾਈਫ ਬਹੁਤਾਇਤ ਦਾ ਜੀਵਨ ਲੈ ਕੇ ਆਇਆ ਉਹ ਜੀਵਨ ਜੋ ਕਦੇ ਖਤਮ ਨਹੀਂ ਹੁੰਦਾ ਹੈ ਉਹ ਜੀਵਨ ਜਿਸ ਪਾਪ ਨਹੀਂ ਪਾਪ ਤੋਂ ਬਾਹਰ ਜੀਵਾ ਜੀਵਨ ਇੱਕ ਐਸੀ ਜ਼ਿੰਦਗੀ ਪ੍ਰਭੂ ਯਿਸੂ ਦੇ ਨਾਲ ਸਾਨੂੰ ਮਿਲਦੀ ਹੈ ਜਿਹੜੀ ਜ਼ਿੰਦਗੀ ਇਨਸਾਨ ਪ੍ਰਾਪਤ ਕਰਨ ਦੇ ਲਈ ਭਾਵੇਂ ਆਪਣੀ ਸਾਰੀ ਧਨ ਭਾਵੇਂ ਆਪਣਾ ਸਾਰਾ ਦੌਲਤ ਵੀ ਲਗਾ ਦੇਵੇ ਤਦ ਵੀ ਉਹਨੂੰ ਪ੍ਰਾਪਤ ਹੋਣ ਵਾਲਾ ਨਹੀਂ ਹੈ ਲੇਕਿਨ ਜਦੋਂ ਇਹ ਬੰਦਾ ਦੇ ਸਾਹਮਣੇ ਪ੍ਰਭੂ ਨੇ ਦੇਖਿਆ ਔਰ ਕਿਹਾ ਹੌਸਲਾ ਰੱਖ ਪੁੱਤਰ ਤੇਰੇ ਪਾਪ ਮਾਫ਼ ਹੋਏ ਇਹ ਬੰਦਾ ਕਹਿੰਦਾ ਮੈਂ ਪਾਪ ਮਾਫ਼ ਕਰਨ ਤੇ ਨਹੀਂ ਆਇਆ ਸੀਗਾ ਮੈਂ ਤੇ ਉੱਠ ਕੇ ਚੱਲਣ ਵਾਸਤੇ ਆਇਆ ਸੀਗਾ ਲੇਕਿਨ ਚਲੋ ਇਹੀ ਸਹੀ ਜੋ ਮਿਲ ਗਿਆ ਉਹੀ ਸਹੀ ਜਿੱਦਾਂ ਇਹ ਗੱਲ ਕਹੀ ਉੱਥੇ ਕੁਝ ਲੋਕ ਖੜੇ ਸੀ ਜਿਹੜੇ ਆਪਸ ਵਿੱਚ ਇਹ ਚਰਚਾ ਕਰਨ ਲੱਗੇ ਭਈ ਇਹ ਵਿਅਕਤੀ ਕਿਸ ਅਧਿਕਾਰ ਦੇ ਨਾਲ ਪ੍ਰਭੂ ਯਿਸੂ ਮਸੀਹ ਨੂੰ ਕਹਿੰਦੇ ਕਿਸ ਅਧਿਕਾਰ ਦੇ ਨਾਲ ਇਹਦੇ ਪਾਪ ਸ਼ਮਾ ਕਰ ਰਿਹਾ ਪਰਮੇਸ਼ਵਰ ਤੋਂ ਬਿਨਾਂ ਕੋਈ ਇਨਸਾਨ ਦੇ ਪਾਪ ਸ਼ਮਾ ਨਹੀਂ ਕਰ ਸਕਦੇ ਕਈ ਵਾਰੀ ਸਭ ਕੁਝ ਦੇਖਦੇ ਹੋਏ ਵੀ ਅੱਖਾਂ ਤੋਂ ਅਸੀਂ ਅੰਨੇ ਹੁੰਦੇ ਸਭ ਕੁਝ ਸਾਹਮਣੇ ਹੁੰਦਾ ਪਰ ਅਸੀਂ ਫਿਰ ਵੀ ਕਹਿੰਦੇ ਨਾ ਯਾਰ ਇਹ ਪਤਾ ਨਹੀਂ ਕਿੱਦਾਂ ਹੋ ਗਿਆ ਲੇਕਿਨ ਵਚਨ ਲਿਖਿਆ ਗਿਆ ਹੈ ਤੁਹਾਡਾ ਖੁਦਾ ਤੁਹਾਡਾ ਪਰਮੇਸ਼ਵਰ ਤੁਹਾਡੇ ਦਿਲ ਤੇ ਗੁਰਦਿਆਂ ਨੂੰ ਜਾਂਚਣ ਦੀ ਤਾਕਤ ਰੱਖਦਾ ਹੈ ਔਰ ਜਿਹੜਾ ਕੋਈ ਉੱਤੇ ਬਲੀਵ ਕਰਦਾ ਵਿਸ਼ਵਾਸ ਕਰਦਾ ਹੈ ਲਿਖਿਆ ਗਿਆ ਉਸ ਵਿਅਕਤੀ ਨੂੰ ਕਿਹਾ ਗਿਆ ਪ੍ਰਭੂ ਨੂੰ ਕਿਹਾ ਗਿਆ ਕਿ ਭਈ ਇਹ ਕੌਣ ਹੈ ਜਿਹੜਾ ਮਨੁੱਖਾਂ ਦੇ ਪਾਪ ਮਾਫ਼ ਕਰ ਸਕਦਾ ਹੈ ਇੱਕ ਜਗ੍ਹਾ ਉੱਤੇ ਚੇਲੇ ਜਾ ਰਹੇ ਸੀ ਜਦੋਂ ਚੇਲੇ ਗਏ ਵਚਨ ਗਏ ਚੇਲੇ ਕਿਸ਼ਤੀ ਵਿੱਚ ਸੀ ਆਂਧੀ ਆ ਗਈ ਤੂਫਾਨ ਆ ਗਿਆ ਔਰ ਲਹਿਰਾਂ ਉੱਠੀਆਂ ਉਹ ਡਰ ਗਏ ਚੇਲੇ ਕਹਿੰਦੇ ਗੁਰੂ ਜੀ ਉੱਠੋ ਅਸੀਂ ਤਾਂ ਮਰਨ ਲੱਗੇ ਹਾਂ ਯਿਸੂ ਮਸੀਹ ਉੱਠਿਆ ਕਹਿੰਦਾ ਹੈ ਆਂਧੀ ਥੰਮ ਜਾ ਇਹ ਲਹਿਰੋ ਥੰਮ ਜਾਓ ਹਵਾ ਰੁਕ ਗਈ ਪਾਣੀ ਥੰਮ ਗਿਆ ਔਰ ਬੰਦੇ ਬਚ ਗਏ ਤੇ ਜਦੋਂ ਬਚਣ ਤੋਂ ਬਾਅਦ ਉਹ ਕਹਿੰਦੇ ਇਹ ਕੌਣ ਹੈ ਜਿਹਦੀ ਗੱਲ ਹਵਾ ਵੀ ਮੰਨਦੀ ਹੈ ਇਹ ਕੌਣ ਹੈ ਜਿਹਦੀ ਗੱਲ ਪਾਣੀ ਵੀ ਮੰਨਦਾ ਹੈ ਇਹ ਕੌਣ ਹੈ ਲਿਖਿਆ ਬਚਨ ਲਿਖਿਆ ਗਿਆ ਉਹ ਕੌਣ ਕੌਣ ਨਹੀਂ ਹੈ ਉਹਦਾ ਨਾਮ ਪ੍ਰਭੂ ਯਿਸੂ ਮਸੀਹ ਹੈ ਜਿਹਨੇ ਹਵਾ ਨੂੰ ਬਣਾਇਆ ਹੈ ਜਿਹਨੇ ਪਾਣੀ ਨੂੰ ਬਣਾਇਆ ਹੈ ਔਰ ਉਸੇ ਪਾਣੀ ਉੱਤੇ ਉਹਨੂੰ ਚੱਲ ਕੇ ਦਿਖਾਇਆ ਹੈ ਅੱਜ ਤੱਕ ਕੋਈ ਦੁਨੀਆਂ ਦੀ ਤਾਕਤ ਐਸੀ ਨਹੀਂ ਹੈ ਕਿ ਜੋ ਪਾਣੀ ਉੱਪਰ ਚੱਲ ਸਕੇ ਮਨੁੱਖ ਲੇਕਿਨ ਬਚਨ ਲਿਖਿਆ ਪ੍ਰਭੂ ਯਿਸੂ ਮਸੀਹ ਪਾਣੀ ਉੱਤੇ ਚੱਲਿਆ ਤੇ ਆਪਣੇ ਚੇਲੇ ਪਤਰਸ ਨੂੰ ਵੀ ਚੱਲਣ ਦਾ ਅਧਿਕਾਰ ਦਿੱਤਾ ਜਿਹੜਾ ਸਾਡੇ ਤੋਂ ਅਸੰਭਵ ਹੈ ਉਹ ਪ੍ਰਭੂਤ ਹੋ ਸਕਦਾ ਹੈ ਜਿਹੜੀ ਚੀਜ਼ ਮਨੁੱਖਾਂ ਤੋਂ ਔਖੀ ਹੈ ਉਹਨੂੰ ਪਰਮੇਸ਼ਵਰ ਕਰ ਸਕਦਾ ਹੈ ਅੱਜ ਦੀ ਰਾਤ ਮੈਂ ਤੁਹਾਨੂੰ ਆਖਣਾ ਚਾਹੁੰਦਾ ਹਾਂ ਜੇ ਮੇਰੇ ਔਰ ਆਪ ਦੇ ਜੀਵਨ ਦੇ ਵਿੱਚ ਮੇਰਾ ਪਰਮੇਸ਼ਵਰ ਔਰ ਆਪ ਦਾ ਪਰਮੇਸ਼ਵਰ ਅਗਰ ਉਹ ਸਾਡੇ ਦਰਮਿਆਨ ਸਾਡੇ ਨਾਲ ਗੱਲ ਕਰਦਾ ਹੈ ਉਹ ਕਹਿੰਦਾ ਹੈ ਆਓ ਅਸੀਂ ਆਪਸ ਸਲਾਹ ਕਰੀਏ ਤੇ ਸਾਡੇ ਪਾਪ ਕ੍ਰਿਮਚੀ ਜਿਹੇ ਹਲਲੂਯਾ ਲਾਲ ਸੂਹੇ ਰੰਗ ਦੇ ਕਿਉਂ ਨਾ ਹੋਣ ਉਹ ਬਰਫ਼ ਵਾਂਗੂ ਚਿੱਟੇ ਹੋ ਜਾਣਗੇ ਉਹਦੇ ਪਾਪ ਸ਼ਮਾ ਹੋਏ ਲੋਕਾਂ ਨੇ ਕਿਹਾ ਕੌਣ ਜਿਹੜੇ ਪਾਪ ਮਾਫ਼ ਕਰ ਸਕਦਾ ਹੈ ਹਜੇ ਇਹ ਗੱਲ ਕਹਿ ਹੀ ਰਹੇ ਸੀ ਪ੍ਰਭੂ ਯਿਸੂ ਮਸੀਹ ਨੇ ਕਿਹਾ ਤੁਸੀਂ ਕੀ ਸੋਚਦੇ ਹੋ ਕਿਹੜੀ ਗੱਲ ਕਹਿਣੀ ਸੌਖੀ ਹੈ ਤੇਰੇ ਪਾਪ ਮਾਫ਼ ਹੋਏ ਜਾਂ ਉੱਠ ਚੁੱਕ ਮੰਜੀ ਆਪਣੇ ਘਰ ਨੂੰ ਕਮਾ ਲਓ ਵੀ ਉਹ ਅਜੇ ਇਸ ਸਵਾਲ ਦਾ ਜਵਾਬ ਦੇ ਨਹੀਂ ਵਾਲੇ ਸੀਗੇ ਅਧਰੰਗੀ ਉੱਠਿਆ ਚੁੱਕੀ ਮੰਜੀ ਤੇ ਆਪਣੇ ਘਰ ਨੂੰ ਤੁਰ ਪਿਆ ਵਚਨ ਲਿਖਿਆ ਗਿਆ ਯਿਸੂ ਦੇ ਮੂੰਹ ਵਿੱਚੋਂ ਨਿਕਲਣ ਵਾਲਾ ਹਰ ਸ਼ਬਦ ਤਾਕਤਵਰ ਤੇ ਸਮਰੱਥ ਨਾਲ ਭਰਿਆ ਹੋਇਆ ਹੈ ਔਰ ਉਹ ਜੋ ਨਿਕਲਦਾ ਹੈ ਫਿਰ ਵਿਅਰਥ ਵਾਪਿਸ ਨਹੀਂ ਆਉਂਦਾ ਹੈ ਗਨ ਦੀ ਗੋਲੀ ਨਿਕਲੀ ਹੋਈ ਬੇਸ਼ੱਕ ਇਨਸਾਨ ਤੋਂ ਭਟਕ ਜਾਏ ਬੰਦਾ ਬਚ ਜਾਏ ਲੇਕਿਨ ਪ੍ਰਭੂ ਯਿਸੂ ਮਸੀਹ ਦਾ ਵਚਨ ਉਹਦੇ ਮੂੰਹ ਚੋਂ ਨਿਕਲਿਆ ਜਿਸ ਇਨਸਾਨ ਨੇ ਸੁਣ ਲਿਆ ਉਹਦੀ ਜ਼ਿੰਦਗੀ ਬਦਲਣੀ ਬਹੁਤ ਹਾਲੇਲੂਯਾ ਸੌਖੀ ਹੋ ਜਾਂਦੀ ਹੈ ਉਹ ਵਚਨ ਲਿਖਿਆ ਗਿਆ ਇੱਥੇ ਲਿਖਿਆ ਗਿਆ ਕਹਿੰਦਾ ਉਹ ਬਰਫ਼ ਵਾਂਗੂ ਚਿੱਟੇ ਹੋ ਜਾਣਗੇ ਕੌਣ ਚਿੱਟੇ ਕਰ ਸਕਦਾ ਬਰਫ਼ ਵਾਂਗੂ ਜਦੋਂ ਕਸ਼ਮੀਰ 'ਚ ਬਰਫ਼ ਪੈਂਦੀ ਹੈ ਪਹਾੜਾਂ 'ਤੇ ਬਰਫ਼ ਪੈਂਦੀ ਹੈ ਆਪਾਂ ਵੇਖਦੇ ਕਹਿੰਦੇ ਉਹ ਦੇਖੋ ਜੀ ਕਿੰਨੀ ਚਿੱਟੀ ਚਾਦਰ ਵਾਂਗੂ ਬਰਫ਼ ਜੰਮੀ ਪਈ ਹੈ ਪਹਾੜ ਪੱਥਰ ਭਾਵੇਂ ਕਾਲੇ ਕਿਉਂ ਨਾ ਹੋਣ ਉੱਥੇ ਭਾਵੇਂ ਝਾੜੀਆਂ ਕਿਉਂ ਨਾ ਹੋਣ ਉਹ ਝਾੜੀਆਂ ਵੀ ਦੱਬ ਜਾਂਦੀਆਂ ਵਿੱਚ ਪੱਥਰ ਵੀ ਦੱਬ ਜਾਂਦੇ ਪੱਥਰਾਂ ਦੇ ਰੰਗ ਬਦਲ ਜਾਂਦੇ ਝਾੜੀਆਂ ਬਦਲ ਜਾਂਦੀਆਂ ਉੱਥੇ ਹੁੰਦਾ ਹੈ ਸਾਰੇ ਬੰਨੇ ਸਫੇਦ ਹੀ ਸਫੇਦ ਨਜ਼ਰ ਆਉਂਦਾ ਹੈ ਅਗਰ ਤੁਸੀਂ ਪ੍ਰਭੂ ਯਿਸੂ ਨੂੰ ਕਬੂਲ ਕਰਦੇ ਹੋ ਬਪਤਿਸਮਾ ਲੈਂਦੇ ਹੋ ਔਰ ਉਹਦੇ ਨਾਮ ਦੀ ਮਹਿਮਾ ਕਰਦੇ ਹੋ ਤੁਹਾਡੇ ਪਾਪ ਯਿਸੂ ਮਸੀਹ ਸਿਰ ਤੋਂ ਲੈ ਕੇ ਪੈਰਾਂ ਤੱਕ ਤੁਹਾਨੂੰ ਧੋ ਕੇ ਆਪਣੇ ਲਹੂ ਦੁਆਰਾ ਸ਼ੁੱਧ ਕਰ ਦਿੰਦਾ ਹੈ ਜਿਵੇਂ ਵਾਈਟ ਚਾਦਰ ਹੁੰਦੀ ਹੈ ਉਸ ਪ੍ਰਕਾਰ ਬਰਫ਼ ਵਾਂਗੂ ਤੁਹਾਡੀ ਜ਼ਿੰਦਗੀ ਸਫੇਦ ਕਰ ਦਿੰਦਾ ਹੈ ਅਗਰ ਤੁਸੀਂ ਫਿਰ ਵੀ ਆਪਣੀ ਜ਼ਿੰਦਗੀ ਪ੍ਰਭੂ ਦੇ ਵਿੱਚ ਸਹੀ ਨਹੀਂ ਚਲਾਉਂਦੇ ਹੋ ਤਾਂ ਬੱਚੇ ਲਿਖਿਆ ਗਿਆ ਉਹ ਤੁਹਾਡੀ ਗਲਤੀ ਹੈ ਲੇਕਿਨ ਯਿਸੂ ਮਸੀਹ ਨੇ ਤੁਹਾਡੇ ਜੀਵਨ ਦੇ ਵਿੱਚ ਕੰਮ ਕਰ ਦਿੱਤਾ ਹੈ ਹਾਲੇਲੂਯਾ ਕੰਮ ਕਰਦਾ ਹੈ ਕਰਦਾ ਹੈ ਅੱਜ ਲਿਖਿਆ ਗਿਆ ਹੈ ਜਦੋਂ ਅਸੀਂ ਵਚਨ ਪੜ੍ਹਦੇ ਹਾਂ ਤਨ ਹੈ ਉਹ ਜੋ ਦੁਸ਼ਟਾਂ ਦੀ ਮੱਤ ਉੱਤੇ ਹਿੰਦੀ ਕਹਿੰਦਾ ਜੁਗਤੀ ਵੀ ਸਲਾਹ ਹੁੰਦੀ ਹੈ ਹਾਲੇਲੂਯਾ ਜੁਗਤੀ ਮਤਲਬ ਆਓ ਅਸੀਂ ਇੱਕ ਪਲਾਨ ਕਰੀਏ
ਤੇ ਪਲਾਨ ਤੇ ਸਲਾਹ ਦਾ ਮੇਲ ਜੋਲ ਹੁੰਦਾ ਹੈ। ਦੁਸ਼ਟਾਂ ਦੀ ਮੱਤ ਉੱਪਰ ਨਹੀਂ ਚੱਲਣਾ। ਹਾਲੇਲੂਯਾ। ਅਗਰ ਤੁਹਾਡੀ ਸੰਗਤੀ ਸਹੀ ਹੈ ਤੁਹਾਡੀ ਜ਼ਿੰਦਗੀ ਸਹੀ ਹੈ। ਅਗਰ ਤੁਹਾਡੀ ਸੰਗਤੀ ਵਧੀਆ ਹੈ ਤੁਹਾਡੀਆਂ ਬਰਕਤਾਂ ਵੀ ਵੱਡੀਆਂ ਹੈ। ਅਗਰ ਤੁਹਾਡੀ ਸੰਗਤੀ ਵਿੱਚ ਹਾਲੇਲੂਯਾ ਪ੍ਰਭੂ ਯੇਸੂ ਦਾ ਰੰਗ ਚੜਿਆ ਹੈ ਤੇ ਤੁਹਾਨੂੰ ਕੋਈ ਵੀ ਆਪਣੇ ਰੰਗ ਵਿੱਚ ਬਦਲ ਨਹੀਂ ਸਕਦਾ ਹੈ। ਇੱਥੇ ਲਿਖਿਆ ਗਿਆ ਵਚਨ ਵਿੱਚ, ਧਨ ਹੈ ਉਹ ਜੋ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ ਤੇ ਨਾ ਪਾਪੀਆਂ ਦੇ ਰਾਹ ਉੱਤੇ। ਅਗਰ ਮੈਂ ਇੱਕ ਪ੍ਰਭੂ ਦਾ ਬੱਚਾ ਹਾਂ, ਅਗਰ ਮੈਂ ਗੁਰੂ ਧਾਰਨਾ ਕੀਤੀ ਹੈ ਔਰ ਮੇਰੀ ਸੰਗਤੀ ਉਹ ਲੋਕਾਂ ਨਾਲ ਹੈ ਜਿਹੜੇ ਲੋਕ ਗਲਤ ਕੰਮ ਕਰਦੇ ਆ। ਅੱਜ ਪੰਜਾਬ ਵਿੱਚ ਕਹਾਵਤ ਹੈ ਜੀ, ਅਸੀਂ ਗੱਲ ਗੱਲ ਤੇ ਗਾਲ ਕਰਦੇ ਕਹਿੰਦੇ ਜੀ ਪੰਜਾਬੀ ਹੁੰਦੇ ਹਾਂ। ਕੀ ਹੁੰਦੇ ਆ ਬੋਲੋ? ਅਸੀਂ ਪੰਜਾਬੀ ਹੁੰਦੇ ਹਾਂ ਜੀ, ਸਾਡੀ ਬਾਣੀ ਜਿਹੜੀ ਹੈ, ਸਾਡੀ ਭਾਸ਼ਾ ਹੀ ਜਿਹੜੀ ਹੈ ਉਹ ਇੱਦਾਂ ਦੀ ਹੈਗੀ ਹੈ। ਬਹੁਤ ਲੋਕ ਇੱਦਾਂ ਕਹਿੰਦੇ ਆ। ਜਿੰਨੀ ਮਿੱਠੀ ਪੰਜਾਬੀ ਭਾਸ਼ਾ ਆ ਉਨੀ ਕੋਈ ਹੈ ਨਹੀਂ, ਲੇਕਿਨ ਗਾਲਾਂ ਕੱਢਣ ਵਾਲੇ ਉਹਨੂੰ ਆਪਣੇ ਰੰਗ 'ਚ ਰੰਗ ਲੈਂਦੇ ਆ। ਭਈ ਇਹ ਭਾਸ਼ਾ ਉਹਨੂੰ ਆਪਣੇ ਰੰਗ 'ਚ ਕਦੋਂ ਰੱਖੇਗੀ? ਜਦੋਂ ਉਹ ਇਸ ਭਾਸ਼ਾ ਦੀ ਸਮਝ ਰੱਖਣੀ ਸ਼ੁਰੂ ਕਰੇਗਾ। ਬਾਈਬਲ ਲਿਖਿਆ ਗਿਆ ਇਸ ਜਗ੍ਹਾ ਦੇ ਉੱਤੇ ਜਦੋਂ ਅਸੀਂ ਬੈਠੇ ਹੋਏ ਹਾਂ, ਵਚਨ ਸਾਫ਼ ਸਾਫ਼ ਕਹਿੰਦਾ ਹੈ ਗਾਲਾਂ ਕੱਢਣ ਵਾਲੇ ਸੁਰਗ ਨਹੀਂ ਜਾਣੇ। ਕੱਢੀ ਜਾਓ ਤੇ ਕਹੀ ਜਾਓ ਕਿ ਮੈਂ ਹਾਲੇਲੂਯਾ ਹਾਲੇਲੂਯਾ ਕਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਉਹ ਵਾਕਈ ਗੱਲ ਸਹੀ ਹੈ, ਰੁਪਈਏ ਨਹੀਂ ਲੱਗਦੇ, ਲੇਕਿਨ ਗਾਲਾਂ ਦਾ ਅਸਰ ਜਿਹੜਾ ਆ ਉਹ ਅੱਗੇ ਜਾ ਕੇ ਭੁਗਤਣਾ ਪੈਣਾ। ਕਈ ਲੋਕ ਕਹਿੰਦੇ ਜੀ ਬਾਈਬਲ ਲਿਖਿਆ ਗਿਆ ਹੈ ਹਾਜਮਾ ਦਰੁਸਤ ਕਰਨ ਦੇ ਲਈ ਥੋੜ੍ਹੀ ਜਿਹੀ ਮੈਲ ਲਿਆ ਕਰੋ, ਪਰ ਉੱਥੇ ਹੀ ਲਿਖਿਆ ਗਿਆ ਹੈ ਸ਼ਰਾਬੀ ਸਵਰਗ ਵਿੱਚ ਨਹੀਂ ਜਾਣਗੇ। ਇਹ ਦੋ ਤਰ੍ਹਾਂ ਤਲਵਾਰ ਹੈ, ਇਹ ਤੋਂ ਬਚਣਾ ਬਹੁਤ ਔਖਾ। ਇਹ ਕੋਈ ਉਹੀ ਬਚ ਸਕਦਾ ਜਿਹੜਾ ਦੋਵਾਂ ਧਾਰਾਂ ਦੇ ਵਿੱਚ ਘਾਰ ਚੱਲਦਾ ਹੈ। ਹਾਲੇਲੂਯਾ। ਅਗਰ ਉਹਦਾ ਇੱਕ ਪੈਰ ਉੱਧਰ ਪੈ ਗਿਆ ਤਾਂ ਤਲਵਾਰ ਖਿਸ ਕੇ ਪੈਰ ਵੱਢ ਨਹੀਂ ਸਕਦੀ ਹੈ, ਤੇ ਜੇ ਉਹਦੇ ਸੈਂਟਰ 'ਚ ਰਵਾਂਗੇ ਤੇ ਉਹਦੀ ਨੋਕ ਤੇ ਚਲ ਜਾਵਾਂਗੇ ਤੇ ਅਸੀਂ ਪਾਰ ਲੰਘ ਜਾਵਾਂਗੇ। ਪੱਲਾ ਤੇਰਾ ਫੜਿਆ ਤੇ ਪਾਰ ਲੰਘ ਜਾਵਾਂਗੇ। ਬੋਲੋ ਹਾਲੇਲੂਯਾ। ਸੋ ਬਾਣੀ ਦਾ ਪੱਲਾ ਫੜੋ, ਬਾਣੀ ਨਾਲ ਜੁੜੋ, ਨਸ਼ਾ ਛੱਡੋ ਤੇ ਬਾਣੀ ਨਾਲ ਜੁੜੋ, ਪਾਪ ਛੱਡੋ ਬਾਣੀ ਨਾਲ ਜੁੜੋ। ਜਿਹੜਾ ਪਾਪ ਕਰਦਾ ਉਹ ਕਹਿੰਦਾ ਜੀ ਮੇਰੇ ਤੋਂ ਵੱਡਾ ਬੰਦਾ ਕੋਈ ਵੀ ਨਹੀਂ ਹੈ। ਉਹ ਲੱਖ ਰੁਪਏ ਦਾਨ ਵੀ ਕਰ ਦਿੰਦਾ ਹੈ, ਬੜਾ ਕੁਛ ਕਰ ਦਿੰਦਾ ਹੈ, ਉਹ ਕਹਿੰਦਾ ਜੀ ਮੇਰੇ ਤੋਂ ਵਰਦਾਨੀ ਕੋਈ ਨਹੀਂ, ਪਰ ਉਹਨੂੰ ਇਹ ਨਹੀਂ ਪਤਾ ਕਿ ਮੈਂ ਪੈਸਾ ਜਿਹੜਾ ਲਾ ਰਿਹਾ ਉਹਨੂੰ ਸਾਰਾ ਪਤਾ ਹੁੰਦਾ ਕਿ ਪੈਸਾ ਆਇਆ ਕਿੱਥੋਂ। ਪਾਪ ਕਰਨ ਪਤਾ ਕਿ ਮੈਂ ਪਾਪ ਕਰਦਾ ਪਿਆ ਆ, ਇਹ ਮੈਂ ਜਾਣ ਬੁੱਝ ਕੇ ਪਾਪ ਕਰਦਾ। ਇੱਕ ਹੁੰਦਾ ਅਣਜਾਣ ਚ ਕਰਨਾ, ਇੱਕ ਹੁੰਦਾ ਜਾਣ ਬੁੱਝ ਕਰਨਾ। ਜਿਹੜੇ ਜਾਣ ਬੁੱਝ ਕਰਦੇ ਜਾਂ ਅਣਜਾਣ ਚ ਕਰਦੇ ਆ, ਪਾਪ ਤੋਂ ਪਾਪ ਹੀ ਅਸਲ ਤਾਂ ਸੇਮ ਹੀ ਹੈ। ਕਹਿੰਦੇ ਜੀ ਮੈਨੂੰ ਪਤਾ ਨਹੀਂ ਸੀ ਕਿ ਇਹ ਕੰਮ ਕਰਨ ਨਾਲ ਸਜ਼ਾ ਹੈਗੀ ਹੈ, ਤੈਨੂੰ ਪਤਾ ਸੀ ਇਹ ਕੰਮ ਤੋਂ ਗਲਤ ਹੈ ਨਾ। ਹਾਲੇਲੂਯਾ। ਹੁਣ ਮੰਨ ਲਓ ਜੇ ਸੌਣ ਲੱਗਾ ਮੈਂ ਜਾ ਕੇ ਲੱਤ ਮੰਗ ਤੇ ਸੁੱਟ ਦੇਵਾਂ, ਉਹ ਜਿਹਦਾ ਸੌਣ ਆ ਉਹ ਟੁੱਟ ਜਾਏਗਾ ਤੇ ਮੈਂ ਕਹਾਂ ਜੀ ਮੈਨੂੰ ਪਤਾ ਨਹੀਂ ਟੁੱਟਣਾ ਟੁੱਟਣਾ, ਲੇਕਿਨ ਪਤਾ ਕਿ ਨੁਕਸਾਨ ਹੋਣਾ ਆ। ਅਸੀਂ ਕਈ ਵਾਰ ਕਹਿੰਦੇ ਜੀ ਮੈਂ ਜਾਣ ਬੁੱਝ ਕੇ ਨਹੀਂ ਕਰਦਾ, ਗਲਤੀ ਨਾਲ ਹੋ ਜਾਂਦਾ ਹੈ। ਹੁੰਦਾ ਨਹੀਂ, ਅੰਦਰ ਦੋ ਆਤਮਾਵਾਂ ਆ। ਹਾਲੇਲੂਯਾ। ਇਹ ਕਹਿੰਦਾ ਇਹ ਨਾ ਕਰੀ ਇਹ ਸਹੀ ਨਹੀਂ ਹੈ, ਦੂਸਰਾ ਕਹਿੰਦਾ ਉਹ ਕਰ ਲਾ ਕੋਈ ਨਹੀਂ ਦੇਖਦਾ ਪਿਆ। ਹਾਲੇਲੂਯਾ। ਵਿਆਹ ਵਿੱਚ ਜਾਣ ਵਾਲੇ ਲੋਕ ਮਸੀਹ ਹੁੰਦੇ ਆ, ਗੱਲ 'ਚ ਕ੍ਰੋਸ ਹੁੰਦੀ ਆ, ਡੀਜੇ 'ਤੇ ਭੰਗੜਾ ਪਾਈ ਜਾਂਦੇ ਆ, ਫਿਰ ਕਹਿੰਦੇ ਪ੍ਰਭੂ ਜੀ ਤੇਰਾ ਧੰਨਵਾਦ, ਮੈਨੂੰ ਮਾਫ਼ ਕਰਿਓ, ਅੱਜ ਗਲਤੀ ਹੋ ਗਈ, ਮੇਰੇ ਯਾਰਾਂ ਨੇ ਮਜਬੂਰ ਕੀਤਾ। ਯਾਰਾਂ ਨੇ ਨਹੀਂ ਕੀਤਾ ਤੈਨੂੰ, ਤੂੰ ਆਪਣੇ ਆਪ ਹੀ ਤੇਰਾ ਤਾਲ ਉੱਠੀ ਜਾ ਰਿਹਾ ਸੀਗਾ। ਹਾਲੇਲੂਯਾ। ਕੀ ਅਸੀਂ ਇੱਕ ਐਸੇ ਮਸੀਹ ਬਣੀਏ ਜਿਹੜੇ ਪ੍ਰਭੂ ਯੇਸੂ ਮਸੀਹ ਦੀ ਗੱਲ ਨੂੰ ਮੰਨ ਕੇ ਮੁਬਾਰਕ ਹੋ ਜਾਣ, ਜਿਵੇਂ ਬਾਈਬਲ ਦੀ ਆਖਰੀ ਕਿਤਾਬ ਲਿਖਿਆ ਹੋਇਆ ਹੈ। ਹਾਲੇਲੂਯਾ। ਇਸ ਅਗਮ ਵਾਕ ਦੀ ਬਾਣੀ ਨੂੰ ਪੜ੍ਹਨ ਵਾਲਾ, ਸੁਣਨ ਵਾਲਾ, ਮੰਨਣ ਵਾਲਾ ਮੁਬਾਰਕ ਹੋਵੇਗਾ। ਤੇ ਜੇ ਅਸੀਂ ਬਾਣੀ ਨੂੰ ਪੜ੍ਹੀਏ ਤੇ ਸਾਡੇ ਵਾਸਤੇ ਹਰ ਦਿਨ ਖੁਸ਼ੀ ਦਾ ਹੈ। ਹਾਲੇਲੂਯਾ। ਮੈਂ ਐਵਰੀ ਡੇ ਜਦੋਂ ਪ੍ਰਾਰਥਨਾ ਕਰਦਾ ਮੈਂ ਗਾਉਂਦਾ ਹਾਂ ਤੇ ਮੈਨੂੰ ਅੱਜ ਲੱਗਦਾ ਕਿ ਮੈਂ ਨੱਚ ਰਿਹਾ ਪ੍ਰਭੂ ਦੀ ਆਤਮਾ ਵਿੱਚ। ਅੱਜ ਹੀ ਮੈਂ ਪੂਰਾ ਦਿਨ ਪ੍ਰਾਰਥਨਾ ਵਿੱਚ ਸੀ ਔਰ ਮੈਂ ਚਰਚ ਵਿੱਚ ਸੀ ਔਰ ਪ੍ਰਾਰਥਨਾ ਕਰਦਾ ਰਿਹਾ। ਮੈਨੂੰ ਇੱਦਾਂ ਸੀ ਜਿੱਦਾਂ ਮੈਂ ਕਿਸੇ ਵਿਆਹ ਦੀ ਖੁਸ਼ੀ ਵਿੱਚ, ਕਿਉਂਕਿ ਮੈਨੂੰ ਪਤਾ ਸੀ ਕਿ ਅੱਜ ਪ੍ਰਭੂ ਦਾ ਜਲਾਲ ਸਾਡੇ ਉੱਤੇ ਉਤਰਨਾ ਹੈ। ਹਾਲੇਲੂਯਾ। ਵਿਵਾਹ ਦੀ ਖੁਸ਼ੀ ਨਾਲੋਂ ਪਰਮੇਸ਼ੁਰ ਦੀ ਹਜ਼ੂਰੀ ਵਿੱਚ ਆਉਣਾ ਖੁਸ਼ੀ ਜ਼ਿਆਦਾ ਹੋਣੀ ਚਾਹੀਦੀ ਹੈ। ਜਿੰਨੀ ਤੁਹਾਨੂੰ ਖੁਸ਼ੀ ਉੱਧਰ ਦੀ ਹੈ, ਉਹ ਸੰਸਾਰ ਦੀ ਖੁਸ਼ੀ ਪਲ ਭਰ ਦੀ ਹੈ, ਲੇਕਿਨ ਪ੍ਰਭੂ ਦਾ ਆਨੰਦ ਜੁਗੋ ਜੁਗ ਚੱਲਣ ਵਾਲਾ ਆਨੰਦ ਹੈ, ਇਹ ਕਦੇ ਖਤਮ ਹੋਣ ਵਾਲਾ ਨਹੀਂ ਹੈ। ਪ੍ਰਭੂ ਯਿਸੂ ਮਸੀਹ ਨੇ ਆਖਿਆ ਤੁਹਾਡਾ ਸੋਗ ਆਨੰਦ ਵਿੱਚ ਬਦਲ ਜਾਏਗਾ। ਕਦੋਂ? ਜਦੋਂ ਅਸੀਂ ਪਾਪਾਂ ਦੀ ਸ਼ਮਾ ਦੇ ਲਈ ਪਰਮੇਸ਼ੁਰ ਦੇ ਨਾਲ ਸਲਾਹ ਕਰਨੀ ਸ਼ੁਰੂ ਕਰ ਦੇਵਾਂਗੇ। ਹਾਲੇਲੂਯਾ। ਅੱਜ ਇੱਥੋਂ ਗਰਾਉਂਡ ਛੱਡਣ ਤੋਂ ਪਹਿਲੇ ਆਪਣੇ ਬਿਸਤਰ ਤੇ ਜਾ ਕੇ ਪ੍ਰਾਰਥਨਾ ਕਰਨ ਦੇ ਸਮੇਂ ਇਹ ਬੋਲੋ, ਪ੍ਰਭੂ
ਇਹ ਮੇਰੇ ਵਿੱਚ ਕਮਜ਼ੋਰੀ ਜਿਹਨੂੰ ਮੈਂ ਛੱਡਣਾ ਚਾਹੁੰਦਾ ਹਾਂ ਪਰ ਛੱਡੋ ਨਹੀਂ ਰਹੀ ਹੈ, ਇਹਦੇ ਲਈ ਮੇਰੇ ਨਾਲ ਸਲਾਹ ਕਰੋ, ਮੈਂ ਇੱਥੋਂ ਬਾਹਰ ਨਿਕਲਣਾ ਚਾਹੁੰਦਾ। ਅਗਰ ਤੁਸੀਂ ਪ੍ਰਾਰਥਨਾ ਕੀਤੀ ਔਰ ਤੁਹਾਡੀ ਪ੍ਰਾਰਥਨਾ ਨੂੰ ਪ੍ਰਭੂ ਨੇ ਨਾ ਸੁਣਿਆ, ਇਹ ਹੋ ਨਹੀਂ ਸਕਦਾ। ਪ੍ਰਭੂ ਤੁਹਾਨੂੰ ਸਲਾਹ ਦੇਵੇਗਾ ਤੁਸੀਂ ਇੱਥੋਂ ਕਿੱਦਾਂ ਬਾਹਰ ਨਿਕਲ ਸਕਦੇ ਹੋ। ਹਾਲੇਲੂਯਾ। ਮੈਂ ਸਾਡੇ ਨੇ ਦੱਸਿਆ ਸ਼ੈਤਾਨ ਕਦੇ ਨਹੀਂ ਚਾਹੁੰਦਾ ਕਿ ਤੁਸੀਂ ਪ੍ਰਭੂ ਦਾ ਵਚਨ ਸੁਣੋ, ਉਹਨੂੰ ਮੰਨੋ, ਉਹਦੇ ਅਨੁਸਾਰ ਚੱਲੋ, ਤੇ ਚੱਲਣ ਤੋਂ ਬਾਅਦ ਪ੍ਰਭੂ ਕਦੇ ਨਹੀਂ ਚਾਹੇਗਾ ਕਿ ਤੁਸੀਂ ਵਿਸ਼ਵਾਸ ਕਰੋ ਵਚਨ ਦੇ ਉੱਪਰ ਔਰ ਆਪਣੇ ਪਾਪਾਂ ਨੂੰ ਛੱਡੋ ਔਰ ਮੁਕਤੀ ਪਾਓ। ਲੋਕੇਸ਼ ਤਾਂ ਹਮੇ ਜਾਏਗਾ ਕਿ ਨਹੀਂ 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 ਨਹੀਂ, ਤੁਸੀਂ ਅਗਰ ਉਧਰ ਚਲੇ ਗਏ ਤੇ ਮੇਰੀ ਸੰਗਤੀ ਘੱਟ ਜਾਏਗੀ। ਸੁਣੋ ਧਿਆਨ ਦੇ ਨਾਲ, ਸ਼ੈਤਾਨ ਦੀ ਯਾਰੀ ਤੋੜਨੇ ਪੈਣੀ ਹੈ, ਜਦ ਤੱਕ ਟੁੱਟੀ ਨਹੀਂ ਸਫਲਤਾ ਮਿਲਣੀ ਨਹੀਂ ਹੈ। ਇੱਕ ਬੰਨੇ ਅਸੀਂ ਸ਼ੈਤਾਨ ਦੀ ਪੂਜਾ ਕਰਦੇ ਹਾਂ, ਆਪਾਂ ਉਹਦੇ ਨਾਲ ਨਾਲ ਚੱਲਦੇ ਹਾਂ, ਸਾਰੇ ਕੰਮ ਉਹਦੇ ਪੂਰੇ ਕਰਦੇ ਹਾਂ, ਫਿਰ ਅਸੀਂ ਰਹਿੰਦੇ ਵੀ ਦੁਖੀ ਹਾਂ। ਮਸੀਹ ਵਿੱਚ ਅਗਰ ਅਸੀਂ ਆ ਗਏ, ਅਸੀਂ ਭਾਵੇਂ ਦੁਖੀ ਵੀ ਕਿਉਂ ਰਹੀਏ, ਲੇਕਿਨ ਮੇਰਾ ਆਨੰਦ ਕਦੇ ਖਤਮ ਨਹੀਂ ਹੁੰਦਾ, ਮੇਰੀ ਆਸ਼ਾ ਕਦੇ ਟੁੱਟਦੀ ਨਹੀਂ ਹੈ, ਮੇਰੀ ਸ਼ਾਂਤੀ ਕਦੇ ਖਤਮ ਨਹੀਂ ਹੁੰਦੀ, ਕਿਉਂਕਿ ਸ਼ਾਂਤੀ ਦਾ ਰਾਜ ਕੁਮਾਰ ਵਾਅਦਾ ਕਰਦਾ ਹੈ, ਦੇਖ ਮੈਂ ਯੁੱਗਾਂ ਦੇ ਅੰਤ ਤੀਕ ਹਰ ਸਮੇਂ ਤੇਰੇ ਦੀਆਂ ਨਾਲ ਹੈ। ਬੋਲੋ ਹਾਲੇਲੂਯਾ। ਆਪਾਂ ਸਾਰੇ ਉਜਾੜੂ ਪੁੱਤਰ ਦੀ ਕਹਾਣੀ ਸੁਣਦੇ, ਪੜ੍ਹੀ ਵੀ ਹੋਵੇਗੀ, ਲੁਕਾ ਦੇ ਜੀਲ 15 ਅਧਿਆਇ ਵਿੱਚ ਇਸ ਵਿਅਕਤੀ ਦੇ ਬਾਰੇ ਵਿੱਚ ਦਿੱਤਾ ਗਿਆ ਹੈ ਕਿ ਉਹ ਇੱਕ ਦਿਨ ਆਪਣੇ ਬਾਪ ਦੇ ਕੋਲ ਗਿਆ ਔਰ ਕਹਿੰਦਾ, ਪਿਤਾ ਜੀ ਮੇਰੇ ਜਿੰਨਾ ਵੀ ਪੂੰਜੀ ਬਣਦੀ ਹੈ ਜਾਇਦਾਦ ਹੈ ਮੇਰਾ ਹਿੱਸਾ ਮੈਨੂੰ ਦੇ ਦਵੋ ਤੇ ਮੈਂ ਜਾ ਕੇ ਦੂਰ ਦੇਸ਼ ਆਪਣਾ ਬਿਜ਼ਨਸ ਸਟਾਰਟ ਕਰਾਂ, ਆਪਣਾ ਕੰਮ ਕਾਰ ਕਰਾਂ। ਉੱਥੋਂ ਬਾਹਰ ਨਿਕਲਿਆ, ਪੈਸਾ ਲਿਆ ਔਰ ਚਲਾ ਗਿਆ। ਜਦੋਂ ਬਾਹਰ ਗਿਆ ਤੇ ਅੱਗੇ ਉਹਦੇ ਨਾਲ ਬਘਿਆੜ ਖੜੇ ਸੀਗੇ ਉਹਦੇ ਯਾਰ ਦੋਸਤ, ਵੇਖਿਆ ਪੈਸਾ ਬਹੁਤ ਹੈ, ਉਹਨੂੰ ਫੜਿਆ, ਉਹਨੇ ਗੱਲਬਾਤ ਕਰਨੀ ਸ਼ੁਰੂ ਕੀਤੀ। ਗੱਲਬਾਤ ਕਰਦੇ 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 ਉਹਨੂੰ ਆਪਣੀ ਸੰਗਤੀ ਜੋੜਿਆ, ਇੱਕ ਚੰਗੇ ਬਾਪ ਦਾ ਬੱਚਾ, ਇੱਕ ਚੰਗੀ ਫੈਮਿਲੀ ਨਾਲ ਬਿਲੋਂਗ ਕਰਦਾ ਹੋਇਆ, ਵੈਲ ਸੈਟਲ ਫੈਮਿਲੀ ਹੈ, ਬੜਾ ਵੱਡਾ ਇੰਪਾਇਰ ਹੈ, ਬਹੁਤ ਵੱਡਾ ਉਹਨਾਂ ਕੋਲੋਂ ਜਾਇਦਾਦ ਹੈ, ਧਨ ਦੌਲਤ ਹੈ, ਨੌਕਰ ਲੱਗੇ ਹੋਏ ਕਰਜ ਕੰਮ ਕਰਨ ਲਈ। ਲੇਕਿਨ ਇਸ ਬੰਦੇ ਨੇ ਉਹ ਸੰਗਤੀ ਵਿੱਚ ਵੜ ਕੇ ਆਪਣਾ ਧਨ, ਆਪਣੀ ਦੌਲਤ, ਆਪਣਾ ਪੈਸਾ, ਆਪਣਾ ਹਿੱਸਾ ਸਭ ਬਰਬਾਦ ਕਰ ਦਿੱਤਾ ਗਿਆ। ਜਦੋਂ ਸਭ ਖਾਲੀ ਹੋ ਗਿਆ, ਉਹਨੂੰ ਖਾਦ ਲਈ ਕੁਛ ਬਚਿਆ ਨਾ, ਦੇਖਿਆ ਗਿਆ ਉਹਨਾਂ ਦਿਨਾਂ ਵਿੱਚ ਉਸ ਦੇਸ਼ ਵਿੱਚ ਅਕਾਲ ਪੈ ਗਿਆ, ਵੱਡਾ ਅਕਾਲ ਪੈ ਗਿਆ। ਜਦੋਂ ਵੱਡਾ ਅਕਾਲ ਪਿਆ, ਲਿਖਿਆ ਗਿਆ ਅਕਾਲ ਦਿਨਾਂ ਵਿੱਚ ਉਹ ਕੰਮ ਲੱਭਣ ਲੱਗਾ, ਉਹਨੂੰ ਇੱਕ ਘਰ ਚੋਂ ਕੰਮ ਮਿਲਿਆ, ਸੂਰਾਂ ਨੂੰ ਚਾਰਨਾ ਤੇ ਜਿਹੜਾ ਖਾਣਾ ਉਹ ਖਾਂਦੇ ਆ ਉਹੀ ਖਾਣਾ ਇਹਨੇ ਖਾਣਾ, ਕੋਈ ਖਾਣਾ ਹੈ ਹੀ ਨਹੀਂ ਸੀ, ਅਕਾਲ ਪਿਆ ਸੀ। ਜਿੱਥੇ ਕਿਤੇ ਅਕਾਲ ਪਵੇ ਉੱਥੇ ਖਾਣ ਹੁੰਦਾ, ਦਾਣੇ ਦਾਣੇ ਵਾਸ ਲੋਕ ਮਸੂਲ ਜਾ। ਲੇਕਿਨ ਜਦੋਂ ਇਹ ਗੱਲ ਹੋਈ, ਵਚਨ ਕਿਹਾ ਉਸੇ ਸਮੇਂ ਪਰਮੇਸ਼ੁਰ ਦਾ ਵਚਨ ਆਖਦਾ ਹੈ ਕਿ ਇਹਨੇ ਉੱਥੇ ਬੈਠੇ ਬੈਠੇ ਆਪਣੇ ਆਪ ਵਿੱਚ ਸਲਾਹ ਕੀਤੀ, ਕਹਿੰਦਾ ਮੇਰੇ ਪਿਤਾ ਦੇ ਘਰ ਵਿੱਚ ਕਿੰਨੇ ਨੌਕਰ ਆ, ਉਹ ਜਿਹੜੇ ਕੰਮ ਵੀ ਨਹੀਂ ਕਰਦੇ ਤੇ ਕਰਦੇ ਆ ਬੇਫਜ਼ੂਲ ਖਾਣਾ ਖਾਂਦੇ ਆ ਔਰ ਪਗਾਰ ਵੀ ਲੈਂਦੇ ਆ, ਤਨਖਾਹ ਵੀ ਲੈਂਦੇ ਆ, ਰੋਟੀ ਵੀ ਖਾਂਦੇ, ਤਨਖਾਹ ਵੀ ਲੈਂਦੇ, ਕੰਮ ਵੀ ਨਹੀਂ ਕਰਦੇ, ਤੇ ਮੈਂ ਇੱਥੇ ਭੁੱਖਾ ਮਰਦਾ ਪਿਆ। ਨਸ਼ਾ ਕਰਨ ਵਾਲੇ ਲੋਕਾਂ ਨੂੰ ਜਦੋਂ ਨਸ਼ਾ ਕਰਦੇ ਉੱਥੇ ਰਾਜੇ ਹੁੰਦੇ ਆ, ਤੇ ਜਦੋਂ ਨਸ਼ਾ ਉੱਤਰ ਜਾਂਦਾ ਫੇਕ ਹੁੰਦੇ ਆ ਭਿਖਾਰੀ ਬਣ ਜਾਂਦੇ ਆ, ਫਿਰ ਉਹ ਤਰਲੇ ਮਾਰਦੇ ਮੈਨੂੰ ਇੱਥੋਂ ਮਿਲ ਜੇ, ਇੱਥੋਂ ਮਿਲ ਜੇ, ਇੱਥੋਂ ਮਿਲ ਜੇ, ਜੇ ਕਿਤੋਂ ਨਹੀਂ ਮਿਲਿਆ ਤੇ ਇਹਨੂੰ ਵੀ ਖੋ ਲਵੋ ਤੇ ਉਹਦੇ ਕੋਲ ਵੀ ਖੋ ਲਵੋ। ਫੇਕ ਹੁੰਦੇ ਚੋਰੀਆਂ ਕਰਨੀਆਂ ਸ਼ੁਰੂ, ਇੱਕ ਪਾਪ ਨਸ਼ਾ, ਦੂਆ ਪਾਪ ਚੋਰੀ ਕਰਨਾ, ਔਰ ਤੀਸਰਾ ਪਾਪ ਅਗਰ ਚੋਰੀ ਕਰਦੇ ਕਰਦੇ ਕਿਸੇ ਦਾ ਕਤਲ ਹੋ ਗਿਆ ਤੇ ਫਿਰ ਕਾਤਲ ਵੀ, ਪਹਿਲੇ ਨਸ਼ੇਬਾਜ, ਫਿਰ ਚੋਰ, ਉਸ ਤੋਂ ਬਾਅਦ ਕਾਤਲ, ਫਿਰ ਸਿੱਧਾ ਜੇਲ੍ਹ ਵਿੱਚ। ਔਰ ਅਗਰ ਮਾਂ ਬਾਪ ਪੈਸੇ ਨਾ ਦੇਵੇ ਤੇ ਮਾਂ ਬਾਪ ਦੇ ਉੱਤੇ ਵੀ ਲੜਾਈ ਔਰ ਝਗੜਾ। ਸੁਣੋ ਧਿਆਨ ਦੇ ਨਾਲ, ਨੌਜਵਾਨ ਲੜਕੇ, ਨੌਜਵਾਨ ਲੜਕੀਆਂ, ਆਪਣੀ ਜ਼ਿੰਦਗੀ ਨੂੰ ਪਰਮੇਸ਼ੁਰ ਦੇ ਹੱਥਾਂ ਵਿੱਚ ਦੇ ਦਵੋ। ਤੁਹਾਡਾ ਜੀਵਨ, ਤੁਹਾਡਾ ਫਿਊਚਰ ਅਗਰ ਸਿਕਿਓਰ ਕਰਨਾ ਹੈ, ਸੁਰੱਖਿਅਤ ਰੱਖਣਾ ਹੈ, ਤਾਂ ਪਰਮੇਸ਼ੁਰ ਤੋਂ ਵੱਡਾ ਹੱਥ ਕੋਈ ਵੀ ਤੁਹਾਨੂੰ ਬਚਾਉਣ ਦੇ ਲਈ ਸਮਰੱਥ ਨਹੀਂ ਹੈ, ਕਿਉਂਕਿ ਪਰਮੇਸ਼ੁਰ ਦਾ ਹੱਥ ਏਡਾ ਵੱਡਾ ਹੈ ਕਿ ਉਹ ਤੁਹਾਨੂੰ ਬਲਦੀ ਹੋਈ ਅੱਗ ਦੀ ਭੱਠੀ ਵਿੱਚੋਂ ਬਾਹਰ ਕੱਢਣ ਦੀ ਤਾਕਤ ਰੱਖਦਾ ਹੈ। ਉਹ ਪਰਮੇਸ਼ੁਰ ਤੁਹਾਡੇ ਵਾਸਤੇ ਸ਼ੇਰਾਂ ਦੇ ਮੂੰਹ ਬੰਦ ਕਰਨ ਦੀ ਤਾਕਤ ਰੱਖਦਾ ਹੈ। ਉਹ ਪਰਮੇਸ਼ੁਰ ਤੁਹਾਨੂੰ ਅਨੁਲੀਆ ਤੂਫਾਨਾਂ ਵਿੱਚੋਂ ਬਾਹਰ ਕਰਨ ਤੱਕ ਰੱਖਦਾ ਹੈ, ਔਰ ਉਹ ਖੁਦਾ ਤੁਹਾਨੂੰ ਨਸ਼ੇ ਦੀ ਗੁਲਾਮੀ ਚੋਂ, ਵਿਚਾਰ ਦੀ ਗੁਲਾਮੀ ਚੋਂ, ਚੋਰੀਆਂ ਚੋਂ, ਅਨੁਲੀਆ ਹਰ ਪ੍ਰਕਾਰ ਦੇ ਬੁਰੇ ਕੰਮਾਂ ਵਿੱਚੋਂ ਕੱਢਣ ਦੇ ਲਈ ਉਹ ਤਾਕਤ ਰੱਖਦਾ ਹੈ। ਲਿਖਿਆ ਜਦੋਂ ਉੱਥੇ ਸਲਾਹ ਕੀਤੇ, ਮਨ ਦੇ ਨਾਲ ਉੱਠਿਆ, ਆਪਣੇ ਘਰ 'ਚ ਆਇਆ, ਅਜੇ ਨਗਰ 'ਚ ਪ੍ਰਵੇਸ਼ ਕੀਤਾ ਸੀ, ਉਹਦਾ ਬਾਪ ਵਿਹੜੇ 'ਚ ਬੈਠਾ ਹੋਇਆ ਸੀਗਾ, ਉਹਨੇ ਅੱਖਾਂ ਚੁੱਕੀਆਂ, ਵੇਖਿਆ ਉਹ ਕੋਈ ਵਿਅਕਤੀ ਆ ਰਿਹਾ ਹੈ, ਉਹਦਾ ਨਾਮ ਮੰਨ ਲਓ ਰਮਨ ਹੋਵੇਗਾ, ਉਹ ਲੱਗਦਾ ਰਮਨ ਆ ਰਿਹਾ, ਸਕਲ ਸੂਰਤ ਵਿਗੜ ਚੁੱਕੀ ਹੈ,
दाढ़ी वधी पई है, वाल वधे पे है, हालो बेहाल है, नाता नहीं है, कपड़े मैले है, ते कपड़े दे से अनुसार वो पहचान नहीं पा रहे, लेकिन उदी चाल तो देखिए उदी चाल तो उदी तोड़ तो उदी बाप ने पहचान लिया मेरा पुत्र आ रहा है। प्रभु दा सामने तुहाडा चाल चलन छुपिया होया नहीं है। हालेलुया। भावे तुसी अपना बता लिया बदल के आ जाओ, मार्क्स ला के आ जाओ, वाल लंबे करके आ जाओ, कुटा के आ जाओ, लेकिन तुहाडे जीवन दे विच अगर हालेलुया परमेश्वर तुहानू जानदा तुसी तुहाडी तोर दे किदां आई ओ तुहाडी तोर नू जानदा। एक बच्चा छोटा जो हुंदा है उहनू चलना नहीं आंदा, समझा रही, बाप उंगली फड़दा ਉਹਦਾ ਗੁੱਟ ਫੜਦਾ, ਉਹਨੂੰ ਕੀ ਤੋੜਨ ਦੀ ਕੋਸ਼ਿਸ਼ ਕਰਦਾ, ਬੱਚਾ ਕਰਦਾ ਟੇਢਾ ਮੇਢਾ ਹੋ ਕੇ ਚੱਲਦਾ ਹੈ, ਕਦੇ ਡਿੱਗਦਾ ਬਾਪ ਫਿਰ ਉਹਨੂੰ ਖੜਾ ਕਰਦਾ ਹੈ, ਤੇ ਕੀ ਉਹ ਬਾਪ ਉਸ ਬੱਚੇ ਦੀ ਚਾਲ ਕਦੇ ਭੁੱਲ ਸਕਦਾ ਹੈ? ਕਦੇ ਨਹੀਂ। ਤੇ ਜਿਸ ਪਰਮੇਸ਼ੁਰ ਨੇ ਇਨਸਾਨ ਨੂੰ ਬਣਾਇਆ ਹੈ, ਆਦਮ ਨੂੰ ਬਣਾਇਆ ਹੈ, ਆਦਮ ਪਾਪ ਕਰਨ ਤੋਂ ਬਾਅਦ ਜਦੋਂ ਉਹਦਾ ਚਾਲ ਚਲਣ ਵਿਗੜ ਗਿਆ, ਤੇ ਪਰਮੇਸ਼ੁਰ ਨੇ ਆਦਮ ਦੀ ਸ਼ਕਲ ਭਾਵੇਂ ਨਾ ਜਾਣੀ ਹੋਵੇ, ਉਹ ਕਿ ਸ਼ਕਲ ਤੋਂ ਉਹਦੀ ਬੇਸ਼ਕਲ ਹੋ ਗਈ ਸੀ, ਲੇਕਿਨ ਉਹਦੀ ਚਾਲ ਤੋਂ ਪਹਿਚਾਣਿਆ ਆਦਮ ਦੀ ਚਾਲ ਚਲਣ ਜਿਹੜਾ ਕੀ ਆ ਵਿਗੜ ਚੁੱਕਿਆ। ਇਹ ਬੰਦਾ ਜੋ ਆਪਣੇ ਘਰ ਦੇ ਬਾਹਰ ਆਇਆ, ਚਾਲ ਤੋਂ ਪਹਿਚਾਣਿਆ ਗਿਆ, ਜਦੋਂ ਅੰਦਰ ਆਇਆ ਉਹਦੀ ਸ਼ਕਲ ਦੇ ਕੇ ਉਹਦੇ ਪਿਤਾ ਨੇ ਉਹਨੂੰ ਕਿਹਾ, ਉਹ ਇਹ ਤੇ ਮੇਰਾ ਪੁੱਤਰ ਹੈ, ਇਹ ਮੇਰਾ ਕੀ ਆ ਪੁੱਤਰ ਹੈ। ਅੱਜ ਦੀ ਰਾਤ ਪਰਮੇਸ਼ੁਰ ਚਾਹੁੰਦਾ ਹੈ ਉਹਦਾ ਪੁੱਤਰ ਉਹਦੀ ਪੁੱਤਰੀ ਵਾਪਿਸ ਉਹਦੇ ਕੋਲ ਆਏ। ਉਹ ਵੀ ਇੱਕ ਪਿਤਾ ਹੈ ਜਿਹਨੇ ਆਪਣੇ ਪੁੱਤਰ ਯਿਸੂ ਮਸੀਹ ਨੂੰ ਕੁਰਬਾਨ ਕਰ ਦਿੱਤਾ ਮੇਰੇ ਔਰ ਆਪ ਦੇ ਗੁਨਾਹਾਂ ਦੇ ਲਈ। ਯਿਸੂ ਮਸੀਹ ਨੂੰ ਸਲੀਬ ਉੱਤੇ ਚੜ੍ਹਨ ਦੇ ਲਈ ਕੋਈ ਕਾਰਨ ਨਹੀਂ ਸੀ, ਔਰ ਬਾਈਬਲ ਲਿਖਿਆ ਪ੍ਰਭੂ ਯਿਸੂ ਮਸੀਹ ਵਿੱਚ ਇੰਨੀ ਤਾਕਤ ਔਰ ਇੰਨੀ ਸਾਮਰਥ ਹੈ ਕਿ ਕੋਈ ਵਿਅਕਤੀ ਫੜ ਕੇ ਉਹਨੂੰ ਸਲੀਬ ਉੱਤੇ ਹੈਂਗ ਨਹੀਂ ਕਰ ਸਕਦਾ ਸੀ, ਉਹਨੂੰ ਟੰਗ ਨਹੀਂ ਸਕਦਾ ਸੀਗਾ, ਉਹਨੂੰ ਮਾਰ ਸਕਦਾ ਨਹੀਂ ਸੀਗਾ। ਬਾਈਬਲ ਲਿਖਿਆ ਗਿਆ ਕੋਈ ਮੇਰਾ ਪ੍ਰਾਣ ਲੈ ਨਹੀਂ ਸਕਦਾ, ਪਰੰਤੂ ਮੈਂ ਆਪਣੀ ਜਾਨ ਖੁਦ ਕਾਹਦੇ ਲਈ, ਤਾਂ ਕਿ ਅਸੀਂ ਬਚਾਏ ਜਾਈਏ। ਹਾਲੇਲੂਯਾ। ਜਦੋਂ ਸਾਹਮਣੇ ਆਇਆ ਔਰ ਬਾਪ ਉੱਠਿਆ ਖੁਸ਼ੀ ਦਾ ਮਾਰਾ, ਕਹਿੰਦਾ ਉਹ ਲੋਕੋ ਉਧਰ ਆਓ, ਇਹਦੇ ਵਾਸਤੇ ਨਵਾਂ ਜੋੜਾ ਕੱਪੜੇ ਲੈ ਕੇ ਆਓ, ਜੁੱਤੀ ਲੈ ਕੇ ਆਓ, ਇਹਨੂੰ ਨਵਾਓ, ਇਹਦੇ ਵਾਲ ਕੱਟੋ, ਇਹਦੇ ਕੱਪੜੇ ਪਹਿਨਾਓ, ਔਰ ਵੱਡਾ ਸਾਰਾ ਭੋਜ ਕਰੋ, ਲੋਕਾਂ ਨੂੰ ਬੁਲਾਓ, ਖੁਸ਼ੀ ਮਨਾਓ, ਇਹ ਮੇਰਾ ਪੁੱਤਰ ਪਹਿਲੇ ਗਵਾਚ ਗਿਆ ਸੀਗਾ, ਅੱਜ ਲੱਭ ਗਿਆ ਹੈ, ਇਹ ਮਰ ਗਿਆ ਸੀਗਾ, ਅੱਜ ਫਿਰ ਜ਼ਿੰਦਾ ਹੋ ਗਿਆ ਹੈ। ਹਾਲੇਲੂਯਾ। ਅੱਜ ਫਿਰ ਕਿਉਂਕਿ ਜ਼ਿੰਦਾ ਹੋ ਗਿਆ, ਕਿਉਂਕਿ ਪਾਪ ਦੇ ਕਰਕੇ ਅਸੀਂ ਮਰ ਜਾਂਦੇ ਹਾਂ। ਸੰਤ ਪੌਲਸ ਆਖਦਾ ਹੈ ਜਦ ਤੱਕ ਆਗਿਆ ਨਹੀਂ ਸੀ ਮੈਂ ਜਿਉਂਦਾ ਸੀ, ਜਿੱਦਣ ਆਗਿਆ ਆ ਗਈ ਪਾਪ ਜੀ ਉੱਠਿਆ ਤੇ ਮੈਂ ਮਰ ਗਿਆ। ਹਾਲੇਲੂਯਾ। ਪੌਲਸ ਕਹਿੰਦਾ ਹੈ ਜਦ ਤੱਕ ਆਗਿਆ ਨਹੀਂ ਸੀ ਮੈਂ ਕੀ ਸੀਗਾ, ਜਿਉਂਦਾ, ਆਗਿਆ ਆ ਗਈ ਪਾਪ ਜਾਗ ਉੱਠਿਆ। ਅਦਨ ਦੇ ਬਾਗ ਵਿੱਚ ਪਹਿਲੇ ਪਾਪ ਦਾ ਨਾਮ ਨਹੀਂ ਸੀ, ਲੇਕਿਨ ਜਿੱਦਣ ਪ੍ਰਭੂ ਨੇ ਕਿਹਾ ਜਿੱਦਣ ਤੂੰ ਇਸ ਬਾਗ ਇਸ ਦਰਖਤ ਦਾ ਫਲ ਖਾਏਗਾ ਤੂੰ ਨਿਸ਼ਚੇ ਮਰ ਜਾਏਗਾ, ਕਿਵੇਂਗਾ ਨਿਸ਼ਚੇ ਮਰ ਜਾਏਗਾ। ਅਗਰ ਅਸੀਂ ਪਾਪ ਵਿੱਚ ਫਸੇ ਹੋਏ ਹਾਂ, ਅਸੀਂ ਗੁਨਾਹ 'ਚ ਫਸੇ ਹੋਏ ਹਾਂ, ਦਲਦਲ 'ਚ ਫਸੇ ਹੋਏ ਹਾਂ, ਬੁਰਾਈ 'ਚ ਫਸੇ ਹੋਏ ਹਾਂ, ਟੁਨਾਈਟ ਅੱਜ ਕੀ ਰਾਤ ਪਰਮੇਸ਼ੁਰ ਤੁਹਾਨੂੰ ਇਸ ਬੁਰਾਈ 'ਚੋਂ ਬਾਹਰ ਕੱਢਣਾ ਚਾਹੁੰਦਾ ਹੈ, ਤੁਹਾਨੂੰ ਅੱਜ ਇੱਥੋਂ ਬਾਹਰ ਕੱਢਣਾ ਚਾਹੁੰਦਾ ਹੈ ਕਿ ਤੁਸੀਂ ਪਾਪ ਛੱਡੋ, ਗੁਨਾਹ ਛੱਡੋ, ਅਪਰਾਧ ਛੱਡੋ ਤੇ ਯਿਸੂ ਮਸੀਹ ਨੂੰ ਅਪਣਾਓ, ਕਿਉਂਕਿ ਉਹ ਪ੍ਰਭੂ ਯਿਸੂ ਮਸੀਹ ਜੋ ਮੇਰੇ ਔਰ ਆਪ ਦੇ ਜੀਵਨ ਦੇ ਵਿੱਚ ਵੱਡੇ ਤੇ ਅਦਭੁਤ ਕੰਮ ਕਰਨ ਦੀ ਤਾਕਤ ਰੱਖਦਾ ਹੈ, ਉਹ ਖੁਦਾ ਮੇਰੇ ਔਰ ਆਪ ਦੇ ਜੀਵਨ ਦੇ ਵਿੱਚ ਵੱਡੀਆਂ ਆਸ਼ੀਸ਼ਾਂ ਵੀ ਖੋਲਣ ਦੀ ਤਾਕਤ ਰੱਖਦਾ ਹੈ। ਇੱਥੇ ਲਿਖਿਆ ਗਿਆ ਹੈ, ਉਹਨੇ ਕਿਹਾ ਇਹ ਮੇਰਾ ਪੁੱਤਰ ਪਹਿਲੇ ਗਵਾਚ ਗਿਆ ਸੀ ਅੱਜ ਲੱਭ ਗਿਆ, ਮਰ ਗਿਆ ਸੀ ਹੁਣ ਜਿੰਦਾ ਹੋ ਗਿਆ। ਜਦ ਇੱਕ ਪਾਪੀ ਧਰਤੀ ਦੇ ਉੱਤੇ ਆਪਣਾ ਜੀਵਨ ਪ੍ਰਭੂ ਯਿਸੂ ਮਸੀਹ ਨੂੰ ਸੌਂਪ ਦਿੰਦਾ ਹੈ, ਆਪਣੇ ਗੁਨਾਹ ਮੰਨ ਕੇ ਛੱਡ ਦਿੰਦਾ ਹੈ, ਉਹਨਾਂ ਸਲਾਹ ਕਰਦਾ ਤੇ ਕਹਿੰਦਾ ਹੈ ਕਿ ਮੈਂ ਗੁਨਾਹਗਾਰ ਹਾਂ, ਮੈਂ ਪਾਪੀ ਹਾਂ, ਔਰ ਮੇਰੇ ਪਾਪ ਜਿਹੜੇ ਆ ਇਹ ਬਹੁਤ ਗਹਿਰੇ ਹੋ ਚੁੱਕੇ ਆ, ਇਹਨੂੰ ਕੋਈ ਮਿਟਾ ਨਹੀਂ ਸਕਦਾ ਹੈ। ਤਾਂ ਯੂਹੰਨਾ ਦੀ ਪੱਤਰੀ, ਪਹਿਲਾ ਯੂਹੰਨਾ ਦੀ ਪੱਤਰੀ ਉਹਦਾ ਇੱਕ ਅਧਿਆਇ 7 ਅਧ ਲੈ ਗਿਆ ਹੈ, ਯਿਸੂ ਮਸੀਹ ਦਾ ਲਹੂ ਤੁਹਾਨੂੰ ਸਾਰਿਆਂ ਪਾਪਾਂ ਤੋਂ ਸ਼ੁੱਧ ਕਰਦਾ ਹੈ, ਬਰਫ ਵਾਂਗੂ ਚਿੱਟਾ ਕਰਦਾ। ਕਿਹਦਾ ਲਹੂ? ਯਿਸੂ ਦਾ ਲਹੂ। ਹਾਲੇਲੂਯਾ। ਕਿਸੇ ਬੱਕਰੇ ਦੇ ਲਹੂ ਨਾਲ ਨਹੀਂ, ਜਾਨਵਰ ਦੇ ਲਹੂ ਦੇ ਨਾਲ ਨਹੀਂ ਮੁਕਤੀ ਮਿਲੇਗੀ। ਅਗਰ ਮੁਕਤੀ ਲੈਣੀ ਹੈ ਤਾਂ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਦੁਆਰਾ ਮੁਕਤੀ ਮਿਲ ਸਕਦੀ ਹੈ।
ਉਹ ਕਿ ਅਸੀਂ ਲਹੂ ਦੇ ਨਾਲ ਖਰੀਦੇ ਗਏ ਹੋਏ ਲੋਕ ਹਾਂ। ਅੱਜ ਦੀ ਰਾਤ ਮੇਰੇ ਔਰ ਆਪਦੇ ਜੀਵਨ ਦੇ ਵਿੱਚ ਅਗਰ ਅਸੀਂ ਪਰਮੇਸ਼ੁਰ ਨੂੰ ਯਾਦ ਕਰੀਏ, ਪ੍ਰਭੂ ਦੀ ਗੱਲ ਮੰਨੀਏ, ਉਹਦੇ ਅਨੁਸਾਰ ਚੱਲੀਏ, ਮੈਂ ਤੁਹਾਨੂੰ ਦਾਅਵੇ ਨਾਲ ਆਖਦਾ ਹਾਂ, ਤੁਸੀਂ ਸਲਾਹ ਕਰਕੇ ਦੇਖੋ, ਤੁਹਾਡੇ ਪਾਪ ਬਰਫ਼ ਵਾਂਗੂ ਚਿੱਟੇ ਹੋ ਜਾਣਗੇ। ਔਰ ਜਦੋਂ ਅਸੀਂ ਇੱਕ ਵਕਤ ਤੋਬਾ ਕਰਦਾ ਹੈ, ਆਪਣਾ ਜ਼ਿੰਦਗੀ ਪ੍ਰਭੂ ਦਿੰਦਾ ਹੈ, ਲਿਖਿਆ ਧਰਤੀ ਉੱਤੇ ਤੇ ਉਹਦਾ ਮਾਂ ਬਾਪ ਖੁਸ਼ ਹੁੰਦਾ ਹੈ, ਲੇਕਿਨ ਸੁਰਜ ਲੱਖਾਂ ਲੱਖਾਂ ਦੂਤ ਨੱਚਦੇ ਗਾਉਂਦੇ ਤੇ ਆਰਾਧਨਾ ਕਰਦੇ ਆ। ਉਹ ਕਹਿੰਦੇ ਇੱਕ ਜਿਹੜਾ ਸਾਡਾ ਭਰਾਕ ਹੋ ਗਿਆ ਸੀਗਾ ਵਾਪਿਸ ਆ ਗਿਆ ਹੈ। ਬੋਲ ਹਾਲੇਲੂਯਾ, ਹਾਲੇਲੂਯਾ, ਹਾਲੇਲੂਯਾ। ਸਾਡੇ ਪਾਪਾਂ ਦੀ ਮਾਫੀ ਹੋਣੀ ਬਹੁਤ ਜ਼ਰੂਰੀ ਹੈ। ਪ੍ਰੇਜ਼ ਦਿ ਲਾਰਡ। ਪਾਪਾਂ ਦੀ ਮਾਫੀ ਹੋਣੀ ਬਹੁਤ ਇਸ ਸੰਡੇ ਪ੍ਰਭੂ ਦੀ ਆਤਮਾ ਮੈਨੂੰ ਕਿਹਾ, ਬਹੁਤ ਸਾਰੇ ਬੱਚੇ ਗੇਮ ਖੇਲਦੇ ਤੇ ਮਾਂ ਬਾਪ ਤੋਂ ਦੂਰ ਜਾ ਰਹੇ। ਗੇਮ ਵੀ ਗੁਨਾਹ ਦਾ ਇੱਕ ਰਸਤਾ ਬਣ ਗਿਆ। ਜਿਹੜਾ ਬੰਦਾ ਗੇਮ ਖੇਲਦਾ ਉਹ ਭੁੱਲ ਜਾਂਦਾ ਮੇਰੀ ਮਾਂ ਕੌਣ ਆ, ਮੇਰਾ ਬਾਪ ਕੌਣ ਆ। ਉਹ ਇੰਨਾ ਉਹ ਚ ਰੁੱਝ ਜਾਂਦਾ ਹੈ, ਮਾਂ ਕਹਿੰਦੀ ਪੁੱਤਰ ਖਾਣਾ ਖਾ ਲਾ, ਉਹ ਕਹਿੰਦਾ ਜੀ ਰਹਿਣ ਦੇ ਮੈਂ ਖਾਣਾ ਖਾ ਲਿਆ। ਪੁੱਤਰ ਸੇ ਸਕੂਲ ਜਾ ਸੋ ਜਾ, ਕਹਿੰਦਾ ਕੋਈ ਨਹੀਂ ਮੇਰਾ ਸਕੂਲ ਚੱਲਦਾ ਹੀ ਪਿਆ, ਕੋਈ ਚੱਕਰ ਨਹੀਂ। ਉਹ ਉਹਦਾ ਖੂਖਾਰ ਸਵਾਹ ਹੋ ਜਾਂਦਾ, ਮੈਂਟਲੀ ਅਪਸੈਟ ਹੋ ਜਾਂਦਾ ਬੰਦਾ। ਲੇਕਿਨ ਜਿਹੜਾ ਬੰਦਾ ਹਾਲੇਲੂਯਾ ਪ੍ਰਭੂ ਦੇ ਵਚਨ ਨੂੰ ਪੜ੍ਹਦਾ ਹੈ, ਉਹਦਾ ਅਗਰ ਉਹ ਮੈਂਟਲ ਵੀ ਹੋਵੇ ਤੇ ਉਹ ਠੀਕ ਹੋ ਜਾਂਦਾ ਹੈ। ਬੋਲੋ ਹਾਲੇਲੂਯਾ। ਉਹ ਹੁੰਦਾ ਹੈ ਠੀਕ ਹੋ ਜਾਂਦਾ। ਆਪਾਂ ਗਵਾਹੀ ਸੁਣ ਰਹੇ ਸੀ ਭਾਈ ਕਾਲਜ ਉੱਤੇ, ਉਹਨਾਂ ਨੂੰ ਉਹਨਾਂ ਦੇ ਪਿੰਡ ਦੇ ਲੋਕਾਂ ਨੇ ਉਹਨਾਂ ਨਹੀਂ ਬੋਲਿਆ, ਉਹਨੂੰ ਪਾਗਲ ਕਰਦਾ ਕਿ ਇਹ ਕੋਠੇ ਜਾਂਦਾ ਸੀ, ਗਾਲਾਂ ਕੱਢਦਾ ਸੀ, ਪੱਥਰ ਚੋੜ ਕੇ ਮਾਰਦਾ ਸੀ, ਲੋਕਾਂ ਨੂੰ ਪਾਥੀਆਂ ਕਹਿੰਦੇ ਮਾਰਦਾ ਰਿਹਾ। ਔਰ ਲੋਕੀ ਕਹਿੰਦੇ ਪਾਗਲ ਹੋ ਗਿਆ, ਇਹਨੂੰ ਪਾਖੰਡ ਕੇ ਲੈ ਕੇ ਜਾਓ। ਲੇਕਿਨ ਯਿਸੂ ਮਸੀਹ ਪਾਗਲਾਂ ਨੂੰ ਠੀਕ ਕਰਨ ਦੀ ਤਾਕਤ ਰੱਖਦਾ ਹੈ। ਹਾਲੇਲੂਯਾ। ਵਚਨ ਲਿਖਿਆ ਗਿਆ, ਜੇ ਮੇਰਾ ਪਰਮੇਸ਼ਵਰ ਜਿਹਨੇ ਆਪਣੀ ਜਾਨ ਸਲੀਬ ਉੱਤੇ ਦਿੱਤੀ ਹੈ, ਔਰ ਉਹ ਖੁਦਾ ਜਿਸਨੇ ਆਪਣੇ ਪੁੱਤਰ ਦਾ ਸਰਫਾ ਨਹੀਂ ਕੀਤਾ, ਜੇ ਉਹ ਆਪਣੇ ਪੁੱਤਰ ਨੂੰ ਸਾਡੇ ਗੁਨਾਹਾਂ ਦੇ ਲਈ ਕੁਰਬਾਨ ਹੋਣ ਲਈ ਦੇ ਸਕਦਾ ਹੈ, ਤੇ ਉਹ ਸਾਨੂੰ ਧਰਤੀ ਦੇ ਉੱਪਰ ਰਹਿਣ ਦੇ ਲਈ ਘਰ, ਮਕਾਨ, ਰੋਟੀ, ਪੈਸਾ ਸਭ ਕੁਝ ਦੇਣ ਦੀ ਤਾਕਤ ਰੱਖਦਾ ਹੈ ਉਹ। ਲੇਕਿਨ ਵਚਨ ਲਿਖਿਆ ਗਿਆ ਕਿ ਅਸੀਂ ਕੀ, ਆਪਾਂ ਸਿਰਫ ਪ੍ਰਭੂ ਦੇ ਪਿੱਛੇ ਬਰਕਤਾਂ ਪਾਉਣ ਦੇ ਲਈ ਆਉਣਾ ਹੈ, ਚੰਗਾਈ ਪਾਉਣ ਦੇ ਲਈ ਆਉਣਾ ਹੈ? ਨੋ, ਚੰਗਾਈ ਮਿਲੇਗੀ, ਬਰਕਤ ਮਿਲੇਗੀ, ਲੇਕਿਨ ਉਹ ਤੋਂ ਪਹਿਲੇ ਤੁਹਾਨੂੰ ਆਪਣੇ ਗੁਨਾਹਾਂ ਵਾਲੀ ਜ਼ਿੰਦਗੀ ਛੱਡ ਕੇ ਪ੍ਰਭੂ ਦੇ ਵੱਲ ਆਉਣਾ ਪਵੇਗਾ। ਆਪਣੇ ਸਾਹ ਸਭ ਖੜੇ ਹੋ ਜਾਓ।